We're very, very pleased to see you here today. And after the success of the breakfast show this morning, it's been a very, very busy day. So today I have a very, very special guest for you, a local professional with a fantastic reputation in his field. So without further ado, I want to introduce to you my guest today, Zubair Rasheed from City Law Practice. Thank you, Faji. Very welcome. Thanks for having me here. ਸਤਿ ਸ਼੍ਰੀ ਅਕਾਲ, ਸਲਾਮ, ਆਦਾਬ ਸਭ ਨੂੰ। ਔਰ ਤੁਸਾਂ ਦਾ ਆਪਾਂ ਨੇ ਸ਼ੋਅ ਪਹਿਲੇ ਵੇਖਿਆ, ਮਨ ਵਿੱਚ ਇੱਛਾ ਵੀ ਹੋਈ ਬੜੀ ਆਉਣ ਦੀ ਕਿ I am with such a nice and elegant personality. And I like you already. Thank you very much. And ਫਿਰ ਆਪਾਂ ਨੇ ਆਖਾ ਆਪਾਂ ਕਮਿਊਨਿਟੀ ਦੇ ਅੰਦਰ ਕੰਮ ਕਰ ਰਹੇ ਹਾਂ, ਕਿਉਂ ਨਹੀਂ ਥੋੜ੍ਹਾ ਜਿਹਾ TV ਤੇ ਆ ਕੇ ਮਜ਼ੀਦ ਆਪਣੇ ਜਿਹੜਾ ਚੰਗਾ ਕੰਮ ਆ ਅੱਗੇ ਲੈ ਕੇ ਚੱਲੀਏ। ਅਤੇ ਥੋੜ੍ਹਾ ਜਿਹਾ ਆਪਣਾ ਤਾਰਫ ਕਰਾਉਂਦੇ ਜਾਵਾਂ as we talk with each other. ਮੇਰਾ ਨਾਮ ਹੈਗਾ Zubair Rasheed and I'm the principal solicitor of City Law Practice Solicitors and Advocates. ਔਰ ਆਪਾਂ solicitor ਤੋਂ ਇਲਾਵਾ ਪ੍ਰਾਪਰਟੀਆਂ ਦਾ ਵੀ ਸਿਟੀ ਸਟੇਟ ਐਂਡ ਡਿਵੈਲਪਰਸ ਨੂੰ ਰੈਪਰੈਜ਼ੈਂਟ ਕਰਦੇ ਹਾਂ। ਅਤੇ ਆਪਾਂ ਦੇ ਇੱਕ ਦੋ ਹੋਰ ਵੀ ਬਿਜ਼ਨਸ ਹੈਗੇ ZR City Investment ਜੋ ਕਿ ਰਿਟੇਲ ਇਨਵੈਸਟਮੈਂਟ ਵਿੱਚ ਆਪਾਂ ਕੰਮ ਕਰਦੇ ਹਾਂ ਭਾਜੀ। Fantastic. ਤੇ ਤੁਹਾਡਾ ਦਫ਼ਤਰ ਲੋਕਲੀ ਹੈ ਨਾ? ਜੀ ਭਾਜੀ, we are based Soho Road 133 Soho Hill. ਆਪਣਾ ਮੇਨ ਗੁਰੂ ਘਰ ਦੇ ਸਾਹਮਣੇ ਹੀ ਆਫਿਸ ਹੈਗਾ। ਬਿਊਟੀਫੁਲ। ਸੋ ਸਭ ਤੋਂ ਪਹਿਲਾਂ ਆਪਣੇ ਤੁਹਾਡੀ ਫਾਸਟਿੰਗ ਚੱਲ ਰਹੀ ਹੈ? ਬਿਲਕੁਲ ਚੱਲ ਰਹੀ ਹੈ ਭਾਜੀ। I am still fasting. ਸੋ ਬਹੁਤ ਬਹੁਤ ਵਧਾਈ ਤੁਹਾਨੂੰ। ਥੈਂਕ ਯੂ ਵੈਰੀ ਮਚ ਭਾਜੀ। ਤੇ ਈਦ ਕਦੋਂ? ਭਾਜੀ ਈਦ ਤੇ ਸਾਡੀ ਹੋ ਗਈ ਆਲਮੋਸਟ 4 ਵੀਕਾਂ ਬਾਅਦ ਹੁੰਦੀ ਆ, which is 28 days left. Yes. ਔਰ ਉਸ ਤੋਂ ਅੱਛੀ ਗੱਲ ਹੈ ਵਿਸਾਖੀ ਵੀ ਹੋਈ ਆ। That's right. That's right. Somebody was telling me 13 April ਨੂੰ ਵਿਸਾਖੀ ਵੀ ਆ, ਰਮਜ਼ਾਨ ਵੀ ਸਟਾਰਟ ਹੋਇਆ ਤੇ ਇੱਕ ਦੋ ਹੋਰ ਵੀ ਆਪਣਾ ਏਸ਼ੀਅਨ ਫੈਸਟੀਵਲ ਸਟਾਰਟ ਹੋਇਆ। Yes. So what a good coincidence. It was absolutely beautiful. So ਬਸ ਇਸ ਗੱਲ ਕੀਤੀ ਸੀ ਤੇ ਰਮਜ਼ਾਨ ਉਸ ਦਿਨ ਹੀ ਸ਼ੁਰੂ ਹੋਇਆ। Thanks buddy. Yeah. So you're a local lad. I am. So ਇੱਥੇ ਤੁਹਾਡਾ ਜਨਮ ਹੋਇਆ? ਨਹੀਂ ਭਾਜੀ, ਜਨਮ ਮੇਰਾ ਪੰਜਾਬ ਪਾਕਿਸਤਾਨ ਵਿੱਚ ਹੋਇਆ ਸੀ। ਠੀਕ ਆ। ਤੇ ਕੁਝ ਐਜ਼ ਯੂ ਨੋ ਜਦੋਂ ਸਬ ਕੰਟੀਨੈਂਟ ਵਿੱਚ ਬਹੁਤ ਸਾਰੀ ਫੈਮਲੀਆਂ ਇੱਥੇ ਆਈਆਂ UK ਟੂ ਬੈਟਰ ਦੇਅਰ ਲਾਈਫ। ਠੀਕ ਹੈ, ਸਾਡੀ ਕੁਝ ਫੈਮਲੀਆਂ ਇੱਥੇ ਆਈਆਂ ਸਨ ਅਤੇ ਜਿਹੜਾ ਮੇਰਾ ਡੈਡ ਸੀ ਹੀ ਡਿਡ ਨਾਟ ਕਮ ਅਲੋਂਗ ਬਿਕਾਜ਼ ਹੀ ਵਾਜ਼ ਲੋਕਲ ਇਨ ਦ ਲੋ ਡਿਸਟ੍ਰਿਕਟ ਜਿਹੜੀ ਕਚਹਿਰੀ ਹੁੰਦੀ ਆ ਉਸ ਵਿੱਚ ਕੰਮ ਕਰਦਾ ਸੀ। ਸੋ ਤੁਹਾਡਾ ਡੈਡ ਵੀ ਵਕੀਲ ਸੀ? ਯੈਸ। ਐਗਜ਼ੈਕਟਲੀ ਕਾਲਾ ਕੋਟ ਤਾਂ ਨਹੀਂ ਪਾਉਂਦੇ ਸਨ ਲੇਕਿਨ ਕਚਹਿਰੀ ਵਿੱਚ ਕੋਰਟ ਜੱਜ ਦੇ ਨਾਲ ਕੰਮ ਕਰਦੇ ਸਨ। He started from a very small rank. He made all his way up to sitting next to the judge. And ਉਹ ਹਮੇਸ਼ਾ ਹੀ ਚਾਹੁੰਦੇ ਸਨ ਕਿ ਮੇਰੇ ਜਿਹੜੇ ਬੱਚੇ ਹੈਗੇ ਉਹ ਵੀ ਕੋਈ ਵਕੀਲ ਬਣਨ ਜਾਂ ਜੱਜ ਬਣਨ। ਅਤੇ I have to obviously follow his footstep ਕਿ ਜਿਹੜੀ ਉਹਨਾਂ ਦੀ ਮਨ ਵਿੱਚ ਇੱਛਾ ਸੀ ਆਪਾਂ ਉਹਨੂੰ ਲੈ ਕੇ ਅੱਗੇ ਚੱਲਣਾ ਸੀ। following his dream ਅਤੇ ਆਪਾਂ ਵੀ UK 'ਚ ਆਏ ਫਿਰ। ਠੀਕ ਆ। ਅਤੇ ਬੇਸਿਕ ਐਜੂਕੇਸ਼ਨ ਆਪਾਂ ਨੇ ਉੱਥੇ ਕੀਤੀ, ਉੱਥੇ ਲਾਅ ਕਾਲਜ ਵੀ ਜਾਂਦੇ ਰਹੇ। ਲੇਕਿਨ ਜਦੋਂ ਅਸੀਂ ਆਏ ਛੋਟੀ ਉਮਰ 'ਚ ਆਏ went to college here. ਕਾਲਜ ਪੜ੍ਹੀ, ਯੂਨੀਵਰਸਿਟੀ ਪੜ੍ਹੀ, ਫਿਰ ਯੂਨੀਵਰਸਿਟੀ ਆਫ ਲਾਅ ਪੜ੍ਹੀ ਜਿੱਥੇ ਆਪਾਂ ਮੇਨ ਸੈਮੈਸਟਰ ਦੀ ਡਿਗਰੀ ਕੀਤੀ। ਫਿਰ ਬੜੇ ਧੱਕੇ ਖਾਦੇ, ਜ਼ਮਾਨੇ ਦੀ ਮਾਰ ਖਾਦੀ ਐਜ਼ ਯੂ। ਠੀਕ ਆ। ਅਤੇ ਫਿਰ ਜਸਟ ਮੇਡ ਮਾਈ ਵੇ ਅਪ ਹੈ ਨਾ। ਅਤੇ ਮਨ 'ਚ ਹੀ ਸੀ ਯਾਰ ਕੁਝ ਬਣਨਾ, ਨਵਾਂ ਪੈਦਾ ਕਰਨਾ। ਅਤੇ ਰੱਬ ਨੇ ਕੀਤਾ, ਫਿਰ ਉਹ ਦਿਨ ਵੀ ਆਇਆ। ਐਂਡ ਉਹ ਦਿਨ ਵੀ ਸੀ ਕਿ ਜਦੋਂ ਆਪਾਂ ਦੀ ਜ਼ਿੰਦਗੀ 'ਚ ਜੇ ਵੀ ਜਿੰਨੇ ਪੈਸੇ ਨਹੀਂ ਸਨ ਕਿ ਆਪਾਂ ਬਾਈਸਾਈਕਲ ਅਫੋਰਡ ਕੀਏ, ਅਤੇ ਉਹ ਦਿਨ ਵੀ ਆਇਆ ਆਪਾਂ ਯੂ ਕੈਨ ਬਾਏ ਐਨੀਥਿੰਗ ਯੂ ਨੇਮ। ਬਿਊਟੀਫੁਲ। ਸੋ ਲੈਟ ਮੀ ਟੇਕ ਯੂ ਬੈਕ। ਸੋ ਤੁਹਾਡੇ ਫਾਦਰ ਦੀ ਖੁਆਇਸ਼ ਸੀਗੀ ਵੀ ਤੁਸੀਂ ਵਕੀਲ ਬਣੋ? ਜੀ। ਐਂਡ ਸੋ ਜਦੋਂ ਤੁਸੀਂ ਸਟੱਡੀ ਕਰਦੇ ਸੀਗੇ ਕਈ ਵਾਰੀ ਆਦਮੀ ਜੀ ਕਰਦਾ ਪਿਆ I don't want to do this, ਹੈ ਨਾ? Was that the thing that kept you going? ਵੀ ਜੋ ਕੁਛ ਤੁਹਾਡੇ ਪਿਤਾ ਜੀ ਦੀ ਖੁਆਇਸ਼ ਸੀਗੀ? This is so true. I do want to have a different career. Okay. ਮੈਂ ਬਣਨਾ ਚਾਹੁੰਦਾ ਸਾਂ ਜਾਂ ਮੇਰਾ ਮਨ ਸੀ ਐਕਟਿੰਗ ਕਰਾਂ because I was very emotional. I'm still very emotional. Yes. ਠੀਕ ਹੈ। ਜਾਂ ਮੇਰਾ ਮਨ ਸੀ ਮੈਂ ਕ੍ਰਿਕਟਰ ਬਣਾ because being an Asian and being not liking the sports of cricket is not possible. You know that. Yes. Either you like Bollywood or either you like cricket. Beautiful. Right? So we know that it's different. Yeah. I want to be in one of those professions. Because upon the culture same. Yeah. We might have a different religion, but we have the same cultural values. Yeah, ਉਹ ਭਾਈ ਸਾਹਿਬ, you know, ਬੜੇ ਮੇਰੇ ਪਾਕਿਸਤਾਨੀ ਯਾਰ ਮਿੱਤਰ ਆ। Yeah. So ਅਸੀਂ ਆ ਪੰਜਾਬੀ ਆਪਾਂ। Yes.
So true. Agree. ਰਾਈਟ ਸੋ ਪੰਜਾਬ ਸਾਡਾ ਸਟੇਟ ਸੀਗਾ You're right. ਉਹ 47 ਦੇ ਵਿੱਚ ਸਪਲਿਟ ਹੋ ਗਿਆ Yeah. ਪਰ ਉਹ ਧਰਤੀ ਤਾਂ ਇੱਕੋ ਹੀ ਆ ਪਾਣੀ ਇੱਕੋ ਹੀ ਪੀਤਾ ਬਿਲਕੁਲ ਬਿਲਕੁਲ ਭਾਜੀ ਮੈਂ ਤੁਹਾਨੂੰ ਟੇਕਿੰਗ ਦਿਸ ਫਰਦਰ ਆਪਾਂ ਦੀ ਇਹ ਗੱਲ ਅੱਗੇ ਲੈ ਕੇ ਚਲਾਂ ਮੇਰੇ 80% ਕਲਾਇੰਟ ਪੰਜਾਬੀ ਹੈਗੇ ਯੈਸ ਆਈ ਕਾਈਂਡ ਆਫ ਗ੍ਰੂ ਅਪ ਵਿਦ ਪੰਜਾਬੀਜ਼ ਮੈਂ ਉਹਨਾਂ ਨਾਲ ਰਿਹਾ ਗੁਰਦੁਆਰੇ ਜਾਣਾ ਖਾਣਾ ਉੱਠਣਾ ਬੈਠਣਾ ਉਹਨਾਂ ਦੀ ਸੇਵਾ ਕਰਨੀ ਜਿਹੜੀ ਆਪਾਂ ਕਰ ਸਕਦੇ ਸਾਂ there's a lot I done with them there's a lot I learned of them and there's a lot I want to do for them ਯੈਸ taking on this on forward ਤੁਸੀਂ ਮੇਰੇ ਅੱਗੇ ਵੇਖੋ ਤੇ ਮੈਂ ਜਿੰਨੇ ਵੀ ਪੰਜਾਬੀ ਪਲੇਟਫਾਰਮ ਹੁੰਦੇ ਉੱਥੇ ਜਾਣਾ ਮੇਰੀ ਪੰਜਾਬੀ ਮੈਂ ਸਿੱਖੀ ਆ ਸਟਿਲ ਲਰਨਿੰਗ ਵੀ ਲਰਨ ਐਵਰੀ ਡੇ ਰਾਈਟ ਤੇ ਪੰਜਾਬੀਆਂ ਨਾਲ ਆਪਾਂ ਬੜਾ ਦਿਲ ਦਾ ਰਿਸ਼ਤਾ ਹੈਗਾ ਇਸ ਦਾ ਕੋਈ ਮਜ਼ਹਬ ਦਾ ਰਿਸ਼ਤਾ ਨਹੀਂ ਹੈ ਕੋਈ ਰਿਲੀਜਨ ਦਾ ਰਿਸ਼ਤਾ ਨਹੀਂ ਹੈ ਇੱਕ ਦਿਲ ਦਾ ਰਿਸ਼ਤਾ ਔਰ ਆਈ ਬਿਲੀਵ ਜਿਹੜਾ ਦਿਲ ਦਾ ਰਿਸ਼ਤਾ ਇਹ ਸਭ ਤੋਂ ਮਜ਼ਬੂਤ ਰਿਸ਼ਤਾ ਹੁੰਦਾ and at no point I been nice on your face and deep down in my heart I goes totally opposite it's not the case at all I always say that I'm really connected from my heart with Punjabis the way they speak the way they are I try to adapt that way keeping my own identity at the same time ਅੱਜ ਸਾਡੇ ਵਿਊਅਰਸ ਵੀ ਬੜੇ ਖੁਸ਼ ਹੋਣੇ ਕਿਉਂਕਿ ਬਹੁਤ ਕਾਲਸ ਆਉਣੇ ਪਏ ਕੋਲ ਤੁਸੀਂ ਆਪਣੇ ਪ੍ਰੋਗਰਾਮ ਪੰਜਾਬੀ ਚ ਕਰਿਆ ਕਰੋ ਮੈਂ ਭਾਜੀ ਪੰਜਾਬੀ ਦਾ ਇਤਨਾ ਵੱਡਾ ਸ਼ੈਦਾਈ ਹਾਂ ਕਿ I try to pick up every single word Punjabi says the way they act the way they do I try my best and I think I'm doing very good because fan following ਪੰਜਾਬੀਆਂ ਵੱਧਦੀ ਜਾ ਰਹੀ ਆ that's what my goal is as well so ਤੁਸੀਂ ਲੋਕਲੀ ਰਹਿੰਦੇ ਹੋ ਮੈਂ ਭਾਜੀ ਬਰਮਿੰਗਮ ਲੋਕਲ ਰਹਿਣਾ ਵੁਲਵਰਹੈਂਪਟਨ ਮੈਂ ਕਾਫੀ ਚਿਰ ਰਿਹਾ ਕਿਉਂਕਿ ਮੇਰੀ ਡਿਗਰੀ ਪਹਿਲੀ ਉੱਥੇ ਕੀਤੀ ਹੈ ਲਾਅ ਦੀ ਯੂਨੀਵਰਸਿਟੀ ਆਫ ਵੁਲਵਰਹੈਂਪਟਨ 2008 I done my law degree ਉਸ ਤੋਂ ਬਾਅਦ ਫਿਰ ਮੈਂ ਯੂਨੀਵਰਸਿਟੀ ਆਫ ਲਾਅ 'ਚ ਜਿਹੜਾ LPC ਦਾ ਕੁਝ ਮੋਡਿਊਲਸ ਹੁੰਦੇ ਨੇ ਉਹ ਉੱਥੇ ਪੜ੍ਹੇ ਜਿਹੜੀ ਮੇਰੀ ਲਾਅ ਦੀ ਟ੍ਰੇਨਿੰਗ ਸੀ ਉਹ ਉੱਥੇ ਲੋਕਲ ਫਰਮ ਸੀ ਆਮਨ ਵਿਲੀਅਮ ਸਲਿਸਟਰਸ ਉੱਥੇ ਮੈਂ ਕੀਤੀ ਮੇਰਾ ਮੈਂਟੋਰ ਜਿਹੜੀ ਮੇਨ ਸਲਿਸਟਰ ਸੀ ਉੱਥੇ ਦੀ ਸੀ ਫਿਰ ਉਸ ਤੋਂ ਬਾਅਦ ਆਪਾਂ ਇੱਕ ਦੂਜੀ ਫਰਮ ਸੀ ਗ੍ਰਾਮਡਨ ਜਾਂ ਸਟਰਲਿੰਗ ਐਵਰਮ ਜਿਹੜੀ ਬਾਅਦ 'ਚੋਂ ਚੇਂਜ ਹੋਈ ਫਿਰ ਆਪਾਂ ਉੱਥੇ ਕਾਫੀ 2-3 ਸਾਲ ਕੰਮ ਕੀਤਾ ਫਿਰ eventually ਭਾਜੀ I qualified as a solicitor in 2011 on the role of solicitors ਫਿਰ ਉਸ ਤੋਂ ਬਾਅਦ 2014 ਵਿੱਚ ਮੈਂ ਆਪਣੀ ਫਰਮ ਸਟੈਬਲਿਸ਼ ਕੀਤੀ ਜਿਹਦਾ ਨਾਮ ਸਿਟੀ ਲਾਅ ਪ੍ਰੈਕਟਿਸ ਸਲਿਸਿਟਰਸ ਐਂਡ ਐਡਵੋਕੇਟਸ ਆ okay tell me about your family ਕਿਉਂਕਿ ਮੈਂ ਜਾਣਨਾ ਚਾਹੁੰਦਾ ਆ because at the end of the day ਜਿੰਨੀ ਸਾਡੀ ਵਿਊਅਰਸ਼ਿਪ ਆ ਹਨਾ what we try and do is at the end of the day ਆਪਾਂ ਜਿਹੜੇ ਰੋਲ ਮਾਡਲਸ ਆ ਤੁਹਾਡੇ ਵਰਗੇ ਨੇਕ ਇਨਸਾਨ ਬਹੁਤ ਆ ਸਾਡੀ ਕਮਿਊਨਿਟੀ ਦੇ ਵਿੱਚ ਵੈਰੀ ਵੈਰੀ ਫੋਰਚੂਨੇਟ ਜਿਹੜੇ ਆਪਣੇ ਯੰਗਸਟਰ ਆ ਬੱਚੇ ਆ ਦੇਖ ਰਹੇ ਆ ਚਾਹੇ ਈਵਨ ਜਿਹੜੇ 올ਡਰ ਪੀਪਲ ਆ ਹਨਾ ਤੇ ਆਪਾਂ ਐਗਜ਼ਾਮਪਲ ਸੈੱਟ ਕਰ ਰਹੇ ਆ ਜੀ ਭਾਜੀ ਰਾਈਟ ਬੜੀ ਅੱਛੀ ਸਾਡੀ ਕਮਿਊਨਿਟੀ ਆ ਬਹੁਤ ਹੀ ਨੇਕ ਇਨਸਾਨ ਆ ਪਰ ਕਈ ਵਾਰੀ ਨਿਊਜ਼ ਦੇ ਵਿੱਚ ਜਾਂ ਸਾਡੀ ਫੈਮਿਲੀ ਦੇ ਵਿੱਚ ਉਹਨਾਂ ਦੀਆਂ ਅਸੀਂ ਗੱਲਾਂ ਨਹੀਂ ਕਰਦੇ ਜੀ ਜੈਲਸੀ ਕਹਿ ਲਓ ਰਾਈਟ ਜਾਂ ਕੋਈ ਵੀ ਚੀਜ਼ ਕਰਕੇ we don't talk about these people so it's show ਦਾ aim ਆ we bring those kind of people forward ਬੜੇ ਤੁਸੀਂ successful ਬੰਦੇ you're an entrepreneur right ਬੜਾ hard ਤੁਸੀਂ ਕੰਮ ਕੀਤਾ it's not easy being born in India Pakistan ਇੱਥੇ ਆ ਕੇ education ਸਾਰੀ ਤੁਸੀਂ ਆਪਣੀ ਲਿੱਤੀ but tell me about your family your children your wife what kind of life you have ਕਿੱਥੋਂ ਤੁਸੀਂ ਸ਼ੁਰੂ ਕੀਤਾ ਜੀ ਭਾਜੀ ਮੇਰਾ ਜਿਹੜਾ ਭਾਈ ਆ ਉਹ ਵੀ solicitor ਹੈਗਾ ਜੀ right but he practiced different area of law and we went to university together Wolverhampton University ਗਏ ਲੇਕਿਨ ਉਹਦੇ ਫਿਰ ਸ਼ਾਦੀ ਹੋਈ ਤੇ he decided to go back to home country ਤੇ I think he's planning to come back ਠੀਕ ਹੈ ਤੇ ਜਿਹੜਾ ਮੇਰਾ ਤੀਜਾ ਭਾਈ ਆ ਉਹ ਸਾਡੀ ਕੁਝ ਪ੍ਰਾਪਰਟੀਆਂ ਛੋਟੀਆਂ ਦੀ ਲੁੱਕ ਆਫਟਰ ਕਰਦਾ but he is into property business he started as well ਤੇ ਜਿਹੜੀ ਮੇਰੀ ਸਿਸਟਰ ਹੈਗੀ ਆ she's married happily married with 4 children ਤੇ ਜਿਹੜੀ ਮੇਰੀ ਵਾਈਫ ਹੈਗੀ ਆ she's British born and brought up the lovely lady I will say most of my success come through her as well as I'll say I put so much hard work ਸਿੱਧਾ ਉਹਨਾਂ ਨੂੰ ਕਹਿ ਦਿਓ ਹਾਂਜੀ ਨਹੀਂ ਜ਼ਿਆਦਾ ਕਹਿਣਾ ਵੀ ਨਹੀਂ ਨਾ I don't want to give her too much credit to her Do you have children? Yes. Okay. Yeah. Okay. Coming back to my missus, lovely wife, typical Asian as well as British. When she has to be Asian, she is Asian. When it has to be British, she is British. So she's hold a very good balance of both. Excellent. So I think I got 2 in 1. I must have said that. Yeah. Lovely wife, very ethical, hard-working. She was consultant herself. Okay. Consultant CEO. ਤੇ ਆਪਾਂ ਦੀ ਸ਼ਾਦੀ ਫਿਰ ਹੋਈ ਅੱਜ ਤੋਂ 10 ਸਾਲ ਪਹਿਲੇ ਚਲੇ ਜਾਓ ਠੀਕ ਆ ਤੇ I have 3 lovely children. 2 ਬੇਟੀਆਂ ਹੈਗੀਆਂ
एक बेटा आगा and 7 8 and boy is 2 year old and मेरी भी मन च इच्छा है कि वो भी मेरे फुटस्टेप फॉलो करन वकील बनन या एंटरप्रेन्योर बनन कुछ जिंदगी अच्छा काम करन Of course. जो भी बनन एक अच्छा इंसान बनन. You don't have to be a lawyer, you don't have to be very rich, you just have to be a good person if you want to be a successful person. Absolutely. That's my definition of being a successful person. I got one friend, Paji, British Indian, born and brought up here. He always say one thing, Paji always say to me, he's very, very, very well off, not Ingham. He said, Paji, I don't want to be rich, I want to be happy. Yeah. So, मैं उन्हें Paji ने भी बहुत follow करता because he started from nothing and today he is very, very successful. He's a big, massive property portfolio as well as he's a good person as well. He's from originally from Punjab, Indian Punjabi, but lovely person. So I took a lot of property lessons off him as well. Fantastic. ये तो मेरी wife और मेरी missus वगैरह दिया. फिर मेरा जो in-laws, they all here settled, very well settled, hard working, came to the country to better their life. अपनी जिंदगियां बेहतर करने से आए. Originally they're from Karachi, but even my father-in-law was kind of born here. He came when he was 2 years old. Okay. So you can imagine the British boy, probably third generation. Yes. Yeah. So very stable family. Yes. How important is that when you're in business to have a supportive partner? Very good question. There is a saying behind every successful person there is a woman. Yeah. I agree. ਜਦੋਂ ਆਪਾਂ ਦੀ ਤਿੰਮੀ ਆਪਾਂ ਦੀ ਬੁੱਢੀ ਆਪਾਂ ਦੀ ਵਾਈਫ ਅੱਛੀ ਹੋਊ ਨਾ ਉਹ ਮੈਂਟਲੀ ਬੜਾ ਇਨਸਾਨ ਸਟੇਬਲ ਰਹਿੰਦਾ. Yes. Put this way, ਅਗਰ ਆਪਾਂ ਸਵੇਰ 9 ਤੋਂ 5 ਕੰਮ ਕਰਦੇ ਆ ਇਹ ਘਰ ਹੀ ਸਕੂਨ ਨਾ ਹੋ ਰਾਈਟ ਹਰ ਟਾਈਮ ਆਪਣੀ ਬੁੱਢੀ ਨਾਲ ਲੜਦਾ ਰਵੇ ਜਾਂ ਬੁੱਢੀ ਖੁਦ ਘਰ ਨੂੰ ਬੜਾਉ ਨਾ ਤੇ ਉਹ ਮਰਦ ਉਹ ਇਨਸਾਨ ਬਿਜ਼ਨਸ ਤੇ ਫੋਕਸ ਨਹੀਂ ਕਰ ਸਕਦਾ. No. Very Right? true. And taking this further, I must have say that I must add to this कि ਆਪਾਂ ਨੇ ZRCT investment ਜਿਹੜਾ ਮੈਂ ਮੈਂਸ਼ਨ ਕੀਤਾ ਆਪਣੀ ਇਨਵੈਸਟਮੈਂਟ ਦੀ ਕੰਪਨੀ 2016 ਵਿੱਚ ਬਣਾਈ ਸੀ ਮੈਂ ਘਰ ਤੇ ਹੁੰਦਾ ਹੀ ਨਹੀਂ ਸਾਂ and my wife was heavily pregnant with my son ਕਿਉਂਕਿ ਮੈਂ ਉਸ ਇੱਕ ਬਿਜ਼ਨਸ ਸੀ ਨੋਟਿੰਗਹਮ ਵਿੱਚ ਸਟੈਬਲਿਸ਼ ਕਰ ਰਿਹਾ ਸਾਂ ਤੇ ਮੈਂ ਦਿਨ ਰਾਤ ਉੱਥੇ ਰਹਿੰਦਾ ਸਾਂ ਇਨ ਅ ਵੇ ਕਿ ਘਰ ਆਣਾ ਬ੍ਰੈਕਫਾਸਟ ਕਰਨਾ ਨਿਕਲ ਜਾਣਾ ਜਾਂ ਰਾਤੀ ਸੋ ਕੇ ਨਿਕਲ ਜਾਣਾ ਤੇ ਮਿਸਿਸ ਸ਼ੀ ਕੋਪ ਆਲ ਦਿਸ ਵੈਰੀ ਵੈਲ ਠੀਕ ਹੈ that's one of the small example ਫਿਰ ਮੈਂ ਆਪਣੇ ਜਿਹੜੇ ਕਰੀਅਰ ਦਾ ਸ਼ੁਰੂਆਤ ਕੀਤੀ ਉਸ ਟਾਈਮ ਵੀ I was obviously on kind of a pathway where I was keep falling. At one stage I was about to change my career, Paji. I was thinking solicitor is not something for me. It is not meant, I'm not meant to be a solicitor. I probably changed my career, IT the profession join kara. But she always saying that no, this is something you can do it. This is what your dad always want and this is what give you so much. Just have faith. ਤੇ ਉਹਨੇ ਬੜੀ ਮੈਂ ਸਪੋਰਟ ਕੀਤਾ ਓਬਵੀਅਸਲੀ ਜਦੋਂ ਆਪਾਂ ਦੀ ਸ਼ਾਦੀ ਹੋਈ ਤੇ ਆਪਾਂ ਕੋਲ ਕਾਰ ਵੀ ਨਹੀਂ ਸੀ ਪੁੱਟ ਦਿਸ ਵੇ ਹੁਣ ਤੇ ਰੱਬ ਦੀ ਬੜੀ ਮਿਹਰ ਆ ਹੁਣ ਤੇ ਖੁਦ ਪ੍ਰਾਪਰਟੀਆਂ ਡਿਵੈਲਪ ਕਰਨੇ ਦਾ ਕਰ ਰਹੇ ਹਾਂ ਠੀਕ ਹੈ ਤੇ ਸ਼ੀ ਸਪੋਰਟਡ ਮੀ ਥਰੂ ਥਿਕ ਐਂਡ ਥਿਨ ਸ਼ੀ ਸਪੋਰਟਡ ਮੀ ਵੈਨ ਆਈ ਵਾਸ ਨਥਿੰਗ ਸੋ ਤੇ ਤਿੰਮੀ ਦਾ ਵਾਈਫ ਦਾ ਸਪੋਰਟਿਵ ਹੋਣਾ ਇੱਕ ਸਕਸੈਸਫੁਲ ਮਰਦ ਜਾਂ ਬਿਜ਼ਨਸਮੈਨ ਵਾਸਤੇ ਬੜਾ ਜ਼ਰੂਰੀ ਹੈਗਾ ਫਿਰ ਉਹ ਵਾਈਫ ਤੁਸਾਂ ਦੀ ਖਾਲੀ ਤੁਸਾਂ ਵਾਸਤੇ ਨਹੀਂ ਹੁੰਦੀ ਉਹ ਇੱਕ ਅੱਛੀ ਮਾਂ ਵੀ ਹੁੰਦੀ ਆ she's a good mother as well she's a role model for your children as well so that is why it's very very important. I mean I feel sorry for the guys who couldn't have a successful happy wife. It happens, doesn't it? It happens because I practice family law as well. Yeah. I've seen all this turmoil, I've seen all this when the guy could not get along with his wife, children don't have a father, or when they share parental responsibility, children life got really messed up. Yes. बड़ा असर पै जाता बच्चे दी life ते. Very, very important lessons in life. So, as you said, your life partner, and also your own family and your friends. Very important who you spend your time with. That's right. So, एक चीज़ I want to touch on with you now. We mentioned this about with our female partners. So, domestic violence has been on the rise. ਕੋਈ 200 ਤੋਂ ਉੱਤੇ ਜਿਹੜੀ ਜਨਾਨੀ ਆ ਡੋਮੈਸਟਿਕ ਵਾਇਲੈਂਸ ਦੇ ਵਿੱਚ ਮਰਡਰ ਹੋਈ ਹੈ ਜਦੋਂ ਦਾ ਕੋਵਿਡ ਸ਼ੁਰੂ ਹੋਇਆ ਤੇ those figures are up ਜਿਹੜੀ ਸਾਡੀ ਕਮਿਊਨਿਟੀ ਆ ਸੋ ਕਈ ਵਾਰੀ ਅਸੀਂ ਸੋਚਦੇ ਆ even more so than the host community ਵੀ ਜਿਹੜੀ ਜਨਾਨੀ ਆ she's number 2 ਜਾਂ ਉਹਦੇ ਹੱਕ ਥੋੜੇ ਹੋਣੇ ਚਾਹੀਦੇ ਇਨਸਾਨ ਤੋਂ what are your views on that? ਭਾਜੀ ਹੱਕ ਮਰਦ ਹੋ ਜਾਂ ਜਨਾਨੀ ਹੋ ਦੋਨਾਂ ਦਾ more or less same ਹੀ ਹੁੰਦਾ. Yes, definitely.
I would never ever say that कि जनानी या बीवी दा हक she is the second best and you the first best. I would never ever say that. I would never advocate this thought or this line of action. ठीक है ਆਪਾਂ ਜਿਹੜੇ ਮਰਦ ਹੁੰਦੇ ਜਿਹੜੇ ਏਸ਼ੀਅਨ ਬੈਕਗਰਾਉਂਡ ਦੇ ਜ਼ਿਆਦਾ ਹੁੰਦੇ ਜਾਂ ਜਿਹੜੇ ਬੈਕ ਹੋਮ ਤੋਂ ਆਉਂਦੇ ਉਹਨਾਂ 'ਚ ਇਹ ਮੈਂ ਗੱਲ ਵੇਖੀ ਆ ਕਿ they always think they have an upper hand above their wife. This is totally wrong. Right? ਆਪਾਂ ਹਮੇਸ਼ਾ ਮਿਲ ਕੇ ਚੱਲੀਏ. Yes, ਮਰਦ ਦਾ ਕੋਈ preferential ਹਿੱਸਾ ਹੁੰਦਾ ਘਰ ਵਿੱਚ because he is the man of the house, he is the leader of the house, right? But that never means you put your woman down or you put her under your thumb. Right? Same thing I would say to the women as well, right? You can't think that your husband is under your thumb. Because I'll give you some example. Practicing immigration law, practicing family law, ਜਿਹੜੇ ਕੁੜੀਆਂ ਮੁੰਡੇ ਉੱਥੋਂ ਆਉਂਦੇ ਨੇ ਆਪਣੇ ਬੈਕ ਹੋਮ ਤੋਂ ਸ਼ਾਦੀ ਕਰਦੇ ਇੱਥੇ ਦੀ ਕੁੜੀਆਂ ਨਾਲ ਜਾਂ ਮੁੰਡਿਆਂ ਨਾਲ they think they are the second best, right? They're trying to keep them under their thumb. ਉਹ ਵੀ ਬੜਾ problem. So British boys and British girls think that somebody that comes from India or Pakistan or so is they're now Nimaya. So there is something along those lines. Okay. And that's a really bad thing, है ना? That is a really bad thing. And ਜੇ ਤੁਸੀਂ ਕਹਿੰਦੇ ਆ ਜਿੱਦਾਂ ਕੋਈ ਪਾਰਟਨਰਸ਼ਿਪ ਹੋ ਗਈ ਜਿਹੜੀ ਐਕਚੁਅਲੀ ਜੇ ਤੁਹਾਡਾ ਵਿਆਹ ਹੋ ਗਿਆ that's a partnership. Right? ਉਹ ਬਿਜ਼ਨਸ ਪਾਰਟਨਰਸ਼ਿਪ ਵੀ ਹੋ ਸਕਦੀ ਆ ਪਰਸਨਲ ਪਾਰਟਨਰਸ਼ਿਪ ਵੀ ਹੋ ਸਕਦੀ ਹੈ ਜਦ ਤੱਕ ਉਹ ਇਕੁਅਲ ਨਹੀਂ ਚੱਲ ਨਹੀਂ ਸਕਦੀ ਪ੍ਰੋਪਰਲੀ ਨਾ that's right. ਪਰ ਜ਼ਿੰਦਗੀ 'ਚ ਕੋਈ ਵੀ ਚੀਜ਼ ਹੋਵੇ ਤੁਸੀਂ ਆਪਣੇ ਕਿਸੇ ਕੋਲੀਗ ਨਾਲ ਆਪਣੇ ਬਿਜ਼ਨਸ ਵਿੱਚ ਕੰਮ ਵੀ ਕਰਦੇ ਹੋ ਜਦੋਂ ਤੁਸੀਂ ਤੱਕ ਉਸਨੂੰ ਟ੍ਰੀਟ ਨਹੀਂ ਕਰੋਗੇ ਨਾ ਤਾਂ ਇਹ that business wouldn't grow well. Business wouldn't blossom. That wouldn't happen. ਸੇਮ ਚੀਜ਼ ਤੁਸੀਂ ਦੇ ਘਰ ਵਾਲੇ ਨਾਲ ਹੁੰਦੀ ਸੇਮ ਚੀਜ਼ ਉਹਦੇ ਬਿਜ਼ਨਸ ਪਾਰਟਨਰ ਨਾਲ ਹੁੰਦੀ ਤੇ ਇਕੁਐਲਿਟੀ ਵਟ ਐਵਰ ਯੂ ਡੂ ਇਨ ਯਰ ਲਾਈਫ ਜਦੋਂ ਤੱਕ ਇਕੁਐਲਿਟੀ ਨਹੀਂ ਹੋਊਗੀ ਕੋਈ ਵੀ ਕੰਮ ਸਹੀ ਨਹੀਂ ਹੋਊਗਾ ਕੋਈ ਕਿਸੇ ਕੋਲ ਨੀਵਾਂ ਜਾਂ ਉੱਚਾ ਨਹੀਂ ਹੈ ਸਪੈਸ਼ਲੀ ਇਨ ਦਿਸ ਕੰਟਰੀ ਵੇਅਰ ਵੀ ਆਲਵੇਜ਼ advocate where we always say we all the same women have the same right as men right ਤੁਸੀਂ British history ਚੱਕ ਕੇ ਤੱਕ ਲਓ ਜਦੋਂ ਮਾਰਗਰੇਟ ਥੈਚਰ ਦੇ ਦੌਰ ਤੋਂ ਪਹਿਲੇ ਜਿਹੜੀ ਔਰਤਾਂ ਸਨ ਉਹਨਾਂ ਦੇ ਰਾਈਟਸ ਉਸ ਤਰ੍ਹਾਂ ਨਹੀਂ ਸਨ ਪ੍ਰੋਟੈਕਟਡ ਫਿਰ ਆਹਿਸਤਾ ਇੱਥੇ ਔਰਤਾਂ ਦੇ ਰਾਈਟ ਸੇਮ ਹੋਣਾ ਸ਼ੁਰੂ ਹੋਏ ਰਾਈਟ ਸ਼ਾਇਦ ਥੋੜੇ ਜਿਹੇ ਜ਼ਿਆਦਾ ਹੀ ਹੋ ਗਏ ਹੁਣ ਲੇਕਿਨ it has to be the same. Look, there's huge discrimination. We talked about that this morning. There's a girl on Neighbours in Australia called Kam Johal. ਸਾਡੀ ਸਰਨਾਮੀਆਂ ਦੀ ਲੜਕੀ ਆ ਤੇ ਉਹਨੇ she's quit the show last week. There was 2 black actresses that quit the show about discrimination for race, and she's put out a 7-page statement telling the world ਵੀ ਕਿੱਦਾਂ ਉਹਦੇ ਨਾਲ racism ਹੋ ਰਿਹਾ ਸੀ discrimination ਹੋ ਗਈ ਨਾ so whether it's sex discrimination or racial discrimination ਇਹ help ਨਹੀਂ ਹੁੰਦੀ ਨਾ ਉਹ ਮੁਲਕ ਵੱਧ ਸਕਦਾ ਨਾ ਉਹ ਪਾਰਟਨਰਸ਼ਿਪ ਵੱਧ ਸਕਦੀ ਆ ਨਾ ਉਹ ਫੈਮਿਲੀ ਵੱਧ ਸਕਦੀ ਆ with any form of discrimination ਤੇ especially as ਜਿਉਂ ਕਿ ਹੁਣ our fathers came our grandfathers came ਜਦੋਂ ਮੇਰੇ grandfather ਆਏ ਆ ਕੰਮ ਬਹੁਤ ਭਾਰੇ ਹੁੰਦੇ ਸੀਗੇ ਜੀ ਫੈਕਟਰੀਆਂ 'ਚ ਕੰਮ ਕੀਤੇ ਸੋ ਲੇਡੀਜ਼ ਕੰਮ ਨਹੀਂ ਸੀ ਕਰਦੀਆਂ ਠੀਕ ਹੈ ਯੂ ਕੈਨ ਅੰਡਰਸਟੈਂਡ ਪਈ ਆਦਮੀ ਹਾਰਡ ਕੰਮ ਕਰਦਾ ਤੇ ਪੈਸਾ ਉਹਦੇ ਕੋਲ ਆਉਂਦਾ ਸੋ ਥੋੜੀ ਜਿਹੀ ਪਾਵਰ ਵੀ ਉਹਦੇ ਕੋਲ ਹੋ ਜਾਂਦੀ ਆ ਪਲੱਸ ਦ ਲੋਜ਼ ਵਰ ਡਿਫਰੈਂਟ ਪਰ ਅੱਜ ਕੱਲ੍ਹ ਤਾਂ ਇਟਸ ਮੋਰ ਦੈਨ ਇਕੁਅਲ ਜਿਹੜੀਆਂ ਸਾਡੀਆਂ ਲੜਕੀਆਂ ਆ they can make more money than men can. I always believe in women power. So what we want is that sorry to interrupt you, I say to my colleague, if I was a woman I would be more successful. Thank God that's not the case. I'm happy as I am, but I'm just saying women has more charisma, women has more power to pursue the audience. Women is beautiful thing God has ever made, as well as men, but women is more upper hand in a way. Women is our mother. If we wasn't our mother, we wouldn't be here. I was going to say, so koi bhi jehdi being ya jehdi life de sakdi hai aadmi kithe janani de barabar ho sakda je cheez apne jaan paida kardi hai that's lovely. So thanks very much for that. I want to move on now ਕਿਉਂਕਿ ਤੁਸੀਂ specialise ਕਰਦੇ ਬਹੁਤ ਹੀ ਤੁਹਾਡਾ successful practice ਹੈ ਇੱਥੇ in immigration. I know you do family law as well.
and you do property, etc. Yeah. But immigration really is ਜਿਹੜੀ ਚੀਜ਼ ਤੁਸੀਂ specialise ਕਰਦੇ ਹੋ ਨਾ. So immigration, what is going on with immigration at this moment in time, ਕਿਉਂਕਿ ਅਸੀਂ ਯੂਰਪ ਚੋਂ ਹੁਣ ਨਿਕਲ ਆਏ ਹਾਂ. Yes. So ਉੱਥੇ ਉਹ issues ਹੈਗੇ ਆ. Yeah. Especially ਜਿਹੜੀ ਸਾਡੀ ਸਿੱਖ community ਆ. Yeah. ਇਟਲੀ ਦੇ ਵਿੱਚ ਬਹੁਤ ਠਹਿਰੇ ਹੋ ਸੀਗੇ. ਜੀ. that have been coming over. Yeah. So ਉਹ laws ਕੋਈ change ਹੋਣ ਵਾਲੇ ਜਾਂ ਹੋ ਗਏ, ਉਹਦੇ ਬਾਰੇ ਤੁਸੀਂ ਦੱਸੋ ਸਾਨੂੰ. ਬੜਾ ਪਿਆਰਾ ਔਰ ਬੜਾ hot topic ਤੁਸੀਂ ਛੇੜਿਆ ਭਾਜੀ. After Brexit, Home Office ਜਿਹੜੀ ਇਸ country ਦੀ immigration ਦਾ department deal ਕਰਦੀ ਹੈ, what they call this is global Britain. Brexit free Britain, which means we are open to the world. Right? Brexit ਤੋਂ ਬਾਅਦ ਆਪਾਂ ਜੇ ਯੂਰਪ ਦੇ 29 ਕੰਟਰੀਆਂ ਤੋਂ ਬਾਹਰ ਨਿਕਲੇ, ਆਪਾਂ ਨੇ ਇੱਕ in a way ਇੱਕ ਆਜ਼ਾਦੀ ਹਾਸਲ ਕੀਤੀ ਯੂਰਪ ਤੋਂ in a way. Yes. In a way. ਹੁਣ ਜਿਹੜੀ ਇਹਨਾਂ ਦੀ ਅੱਖਾਂ ਯੂਨਾਈਟਿਡ ਕਿੰਗਡਮ ਆਫ ਗ੍ਰੇਟ ਬ੍ਰਿਟਨ ਦੀਆਂ ਪੂਰੀ ਦੁਨੀਆ ਤੇ ਹਨ, ਹੁਣ ਖਾਲੀ ਯੂਰਪ ਤੇ ਨਹੀਂ ਹਨ. ਪਹਿਲੇ ਜਿਤਨੇ ਵੇਖੋ ਟ੍ਰੇਡ ਐਗਰੀਮੈਂਟਸ ਹਨ, ਟ੍ਰੇਡ ਟ੍ਰੀਟੀਜ਼ ਹਨ, ਜੋ ਟੈਰਿਫਸ ਹਨ, ਯੂਰਪ ਦੇ ਨਾਲ ਸਨ. whatever they do, they have to take their say on that as well. ਹੁਣ ਇਹ ਆਪਾਂ ਇੰਡੀਪੈਂਡੈਂਟ ਹੋ ਗਏ. ਠੀਕ ਆ. in terms of ਗੱਲਾਂ ਤੇ ਬੜੀਆਂ ਬ੍ਰੈਕਸਿਟ ਤੋਂ ਬਾਅਦ ਯੂਕੇ ਕੀ ਹੋਣੇ ਵਾਲਾ. answering to your specific question, ਜਿਹੜੇ ਆਪਣਾ ਪੰਜਾਬੀ ਕਮਿਊਨਿਟੀ ਆ, ਸਿੱਖ ਕਮਿਊਨਿਟੀ ਆ, ਜਿਹੜੇ ਸਪੇਨ ਦੇ ਅੰਦਰ ਬਹੁਤ ਹਨ, ਇਟਲੀ ਦੇ ਅੰਦਰ ਬਹੁਤ ਹਨ, ਜਰਮਨ ਦੇ ਅੰਦਰ ਬਹੁਤ ਹਨ. in fact they're everywhere, aren't they? They're everywhere. The hard working people, either wherever they are, ਚਾਹੇ ਇੰਡੀਆ ਚ ਹੋਣ ਜਾਂ ਇੰਡੀਆ ਤੋਂ ਬਾਹਰ ਗਏ, ਉਹਨਾਂ ਮਿਹਨਤ ਕੀਤੀ ਆ. majority of them hard working people, the breadwinner, right? ਉਹ ਆਪਾਂ ਨੇ ਆਪਣੀ ਜ਼ਿੰਦਗੀ ਬਣਾਈ ਹੈ. especially the one I know, they're very hard working people. They're not anybody, they just know how to better their life. ਹੁਣ ਜਿਹੜੇ ਯੂਰਪ ਤੋਂ ਇੱਥੇ ਆਏ ਆਪਾਂ ਯੂਕੇ ਦੇ ਅੰਦਰ, ਜਿਹੜੇ 31 ਦਸੰਬਰ 2020 ਤੱਕ ਆਏ, ਉਹਨਾਂ ਵਾਸਤੇ ਕੋਈ ਚੱਕਰ ਨਹੀਂ ਹੈਗਾ. Because they would be classed as part of UK citizenship after they spend number of years. ਅਗਰ ਉਹ 31 ਦਸੰਬਰ 2020 ਨੂੰ ਆਏ, 5 ਸਾਲ ਤੋਂ ਬਾਅਦ ਉਹ ਪੱਕੇ ਹੋ ਜਾਣਗੇ. ਜਿਹੜੇ 31 ਦਸੰਬਰ 2020 ਤੋਂ ਪਹਿਲੇ 5 ਸਾਲ ਗੁਜ਼ਾਰੇ, ਉਹ ਤੇ ਆਲਰੇਡੀ ਉਹ ਸੈਟਲ ਸਟੇਟਸ ਦੇ ਨਾਲ ਇੱਥੇ ਰਹਣਗੇ ਔਰ ਇਵੈਂਚੁਅਲੀ ਬ੍ਰਿਟਿਸ਼ ਹੋ ਜਾਣਗੇ. ਉਹਨਾਂ ਵਾਸਤੇ ਇਸ ਕੰਟਰੀ ਵਾਸਤੇ ਬਹੁਤ ਚੰਗਾ ਹੈਗਾ. ਠੀਕ ਹੈ, ਕਿਉਂਕਿ ਸਪੈਸ਼ਲੀ ਬਰਮਿੰਗਮ ਦੀ ਗੱਲ ਕੀਤੀ ਜਾਓ ਤੇ ਇੱਥੇ ਬਹੁਤ ਸਟਰੋਂਗ ਏਸ਼ੀਅਨ ਕਮਿਊਨਿਟੀ ਹੈਗੀ ਆ. ਉਹਨਾਂ ਦੀ ਕਲਚਰ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਉਹਨਾਂ ਦੇ ਜੋ ਰਿਚੁਅਲ ਤੋਂ ਲੈ ਕੇ ਸਾਰਾ ਕੁਝ ਉਹਨਾਂ ਨੂੰ ਮਿਲ ਜਾਂਦਾ, ਜੋ ਕਿ ਯੂਰਪ ਵਿੱਚ ਉਸ ਤਰ੍ਹਾਂ ਨਹੀਂ ਹੈਗਾ. ਨਹੀਂ, ਉਹੀ ਮੈਂ ਗੱਲ ਕਹਿ ਰਿਹਾ ਸੀ, ਕਿਉਂਕਿ ਜਿੰਨੇ ਆਪਣੇ ਭੈਣ ਭਰਾ ਯੂਰਪ ਦੇ ਵਿੱਚ ਆਏ ਆ ਜੀ, ਉਹਨਾਂ ਦਾ ਸੈਕੰਡ ਡੈਸਟੀਨੇਸ਼ਨ ਹੈ ਜੀ. ਸੋ ਸਾਡੀ ਕੰਟਰੀ ਜਿਹੜੀ ਸਾਡੇ ਮੁਲਕਾਂ ਦੇ ਵਿੱਚ ਆਉਂਦੇ ਆ, ਉਹਨਾਂ ਦੀ ਫਰਸਟ ਚੋਇਸ ਇਜ਼ ਬ੍ਰਿਟਨ ਜਾਂ ਅਮਰੀਕਾ ਜਾਂ ਕੈਨੇਡਾ. ਸੋ ਜਿਹੜੀ ਯੂਰੋਪੀਅਨ ਆਪਾਂ ਛੋਟੇ ਮੁਲਕ ਕਹਿ ਦਿੰਦੇ ਆ ਇੰਡੀਆ ਦੇ ਵਿੱਚ. ਬਿਲਕੁਲ. ਸੋ ਉੱਥੇ ਜਿਹੜੇ ਲੋਕ ਆਏ ਆ, ਉਹਨਾਂ ਦਾ ਸੈਕੰਡ ਚੋਇਸ ਆ, ਉਹਦੀ ਪ੍ਰੈਫਰੈਂਸ ਇਹੀ ਆ ਵੀ ਕਿਸੇ ਨਾ ਕਿਸ ਤਰ੍ਹਾਂ ਉਹ ਯੂਕੇ ਦੇ ਵਿੱਚ ਆ ਜਾਣ. ਸਾਡੇ ਲੈਸਟਰ ਦੇ ਵਿੱਚ ਇਟਲੀ ਤੋਂ ਬਹੁਤ ਹੀ ਸਿੱਖਾਂ ਦੀ ਕਮਿਊਨਿਟੀ ਆਈ ਹੋਈ ਆ. ਇੱਥੇ ਬਰਮਿੰਗਮ ਵਿੱਚ ਵੀ ਬੜੇ ਹੋਣੇ ਹਨਾ. ਸੋ ਔਰ ਬੜੇ ਹਾਰਡ ਵਰਕਿੰਗ ਬੰਦੇ ਆ, just like we are, है ना? Yes. So that was my question. So ਤੁਸੀਂ ਕਹਿ ਰਹੇ ਆ ਭਈ ਅਗਰ ਉਹ December 31st 2020 ਲਾਸਟ ਈਅਰ ਤੋਂ ਪਹਿਲਾਂ ਆ ਗਏ ਯੂਰਪ ਤੋਂ, ਤੇ ਉਹਨਾਂ ਦਾ ਆਟੋਮੈਟਿਕ ਰਾਈਟ ਆਫ ਅਬੋਰਡ ਬਣ ਜਾਣਾ ਤੇ ਸਿਟੀਜ਼ਨਸ਼ਿਪ ਵੀ ਉਹਨਾਂ ਨੂੰ ਮਿਲ ਜਾਣੀ ਆ. ਸੋ ਜਿਹੜੀ ਜਨਵਰੀ 1st ਤੋਂ ਆਏ ਆ, ਉਹਨਾਂ ਦੀ ਕੀ ਸਿਚੁਏਸ਼ਨ ਹੈ? ਵੈਰੀ ਗੁੱਡ ਕੁਐਸਚਨ. ਜਿਹੜੇ ਲੋਕੀ ਯੂਰਪੀਅਨ ਪਾਸਪੋਰਟ ਹੋਲਡਰ ਆ ਗਏ, ਜਿਹੜੇ ਜਨਵਰੀ 2021 ਤੋਂ ਆਏ, ਠੀਕ ਆ, ਉਹਨਾਂ ਨੂੰ ਇੱਦਾਂ ਹੀ ਟਰੀਟ ਕੀਤਾ ਜਾਊਗਾ ਜਦੋਂ ਕੋਈ ਇੰਡੀਆ ਜਾਂ ਕਿਸੇ ਹੋਰ ਪਾਕਿਸਤਾਨ ਜਾਂ ਕਿਸੇ ਹੋਰ ਕੰਟਰੀ ਤੋਂ ਆਊ. ਸਿਰਫ ਫ੍ਰੀ ਮੂਵਮੈਂਟ 6 ਮਹੀਨੇ ਤੱਕ ਤੇ ਠੀਕ ਆ ਆਲਮੋਸਟ, ਉਹ ਆ ਸਕਦੇ ਆ ਜਾ ਸਕਦੇ ਸਭ ਕੁਝ. ਲੇਕਿਨ ਉਹਨਾਂ ਨੂੰ ਇੱਥੇ ਅਗਰ ਪੱਕਾ ਰਹਿਣਾ, ਰਾਈਟ ਟੂ ਅਬੋਰਡ ਲੈਣਾ, ਤੇ ਉਹਨਾਂ ਨੂੰ ਜਾਂ ਕਿਸੇ ਵਰਕ ਪਰਮਿਟ ਜਾਂ ਕਿਸੇ ਬਿਜ਼ਨਸ ਵੀਜ਼ਾ ਜਾਂ ਕਿਸੇ ਹੋਰ ਵੀਜ਼ਾ ਦੀ ਕੈਟਾਗਰੀ 'ਚ ਅਪਲਾਈ ਕਰਨਾ ਪਊਗਾ. ਇਹ ਅਜੋ ਨਹੀਂ ਹੋਊਗਾ ਜਿਹੜਾ ਦਸੰਬਰ 2020 ਤੋਂ ਪਹਿਲੇ ਸੀ. ਠੀਕ ਹੈ, ਕਿਉਂਕਿ ਫ੍ਰੀ ਮੂਵਮੈਂਟ ਰਿਸਟ੍ਰਿਕਟਡ ਕਰਤੀ ਗਈ ਆ, ਕਿਉਂਕਿ ਯੂਰਪ ਨੇ ਇੱਕ ਸੈਪਰੇਟ ਹੋ ਗਿਆ. ਠੀਕ ਆ, ਤੇ ਉਹਨਾਂ ਨੂੰ ਅਪਲਾਈ ਕਰਨਾ ਪਊਗਾ. ਆ ਜਾ ਸਕਦੇ ਨੇ, ਦੇ ਕੈਨ ਕਮ ਐਂਡ ਗੋ ਜਸਟ ਲਾਈਕ ਆਪਾਂ ਬਰਮਿੰਗਮ ਤੋਂ ਲੰਡਨ ਜਾਈਏ. For how long? 6 months normally. So up until June 30th? June 30th तक, yes. Okay. ਹਾਂਜੀ. So from the 1st of January till June 30th, ਜਿਹੜਾ ਕੋਈ ਯੂਰੋਪੀਅਨ ਸਿਟੀਜ਼ਨਸ਼ਿਪ ਹਾਂਜੀ ਤੇ ਯੂਰੋਪੀਅਨ ਦਾ ਪਾਸਪੋਰਟ ਹੋਲਡ ਕਰਦਾ, they can come and go as before. ਜੀ, ਉਸ ਤੋਂ ਬਾਅਦ ਵੀ ਆ ਸਕਦੇ, ਲੇਕਿਨ 6 ਮਹੀਨੇ ਤੱਕ. Okay. ਉਸ ਤੋਂ ਬਾਅਦ ਆਣਾ, ਉਹਨਾਂ ਰਹਿਣਾ ਇੱਥੇ ਤੇ ਉਹਨਾਂ ਨੂੰ ਅਪਲਾਈ ਕਰਨਾ ਪਊਗਾ. You have to have a visa. ਜੀ. Okay, same as if they were coming from any other country. That's right. India, Pakistan. That's right. Yeah. Okay, so so ਜਿਹੜੇ ਉਸ ਤੋਂ ਪਹਿਲਾਂ ਆ ਗਏ ਆ, that's great. That's great. You done
ਅਗਰ 5 ਸਾਲ ਗੁਜ਼ਾਰ ਲੇ yes ਤੇ ਉਹਨਾਂ ਨੂੰ ਪੱਕੀ ਉਹਨੂੰ ਕਹਿੰਦੇ ਸੈਟਲ ਸਟੇਟਸ ਮਿਲ ਜਾਊਗਾ yes ਅਗਰ 5 ਸਾਲ ਨਹੀਂ ਗੁਜ਼ਾਰੇ ਤੇ 5 ਸਾਲ ਪੂਰੇ ਕਰਨ yeah ਤੇ ਫਿਰ ਉਹਨਾਂ ਨੂੰ ਮਿਲ ਜਾਊਗੀ ਪੱਕੀ ਮੋਰ ਜਾਂ indefinite leave to remain. so 2025 is the last date that they will get their legal status whenever they complete 5 years. okay ਜਦੋਂ ਵੀ 5 So- ਸਾਲ ਕੰਪਲੀਟ ਹੋਣ. ਉਹ ਜਿਹੜੇ 5 ਸਾਲ ਦੇ ਵਿੱਚ can they travel out of the country of course they can. so they can go and do anything that ਰੂਲ they ਨਾਰਮਲੀ ਇਹ ਹੈਗਾ ਕੋਸ਼ਿਸ਼ ਕਰਨ ਕਿ 90 ਦਿਨ ਤੋਂ ਜ਼ਿਆਦਾ 90 ਡੇਜ਼ ਤੋਂ ਜ਼ਿਆਦਾ ਨਾ ਬਿਤਾਵਨ UK ਤੋਂ ਬਾਹਰ. okay just in case ਯੈਸ ਜਸਟ ਇਨ ਕੇਸ ਕਿਉਂਕਿ ਜਿਹੜੀ ਰੈਜ਼ੀਡੈਂਸੀ ਦੀ ਜਾਂ ਸਿਟੀਜ਼ਨਸ਼ਿਪ ਦੀ ਰਿਕੁਆਇਰਮੈਂਟ ਹੈ ਉਹ ਆਪਾਂ ਨੇ 5 ਸਾਲ ਬਾਅਦ 90 ਦਿਨ ਤੋਂ 1 ਸਾਲ ਹੀ ਜ਼ਿਆਦਾ ਨਾ ਗੁਜ਼ਾਰਨ ਤੇ ਫਿਰ ਉਹ ਬ੍ਰਿਟਿਸ਼ ਪਾਸਪੋਰਟ ਆਈ ਐਲੀਜੀਬਲ ਹੋ ਸਕਦੇ. okay ਅਗਰ ਜ਼ਿਆਦਾ ਗੁਜ਼ਾਰਨਗੇ ਤੇ ਫਿਰ ਉਹਨਾਂ ਨੂੰ 1 ਸਾਲ ਦੁਬਾਰਾ ਪੂਰਾ ਕਰਨਾ ਪਊਗਾ okay ਬਿਕਾਜ਼ ਦੈਟਸ ਰਿਕੁਆਇਰਮੈਂਟ ਆਫ ਦ ਬ੍ਰਿਟਿਸ਼ ਨੈਸ਼ਨੈਲਿਟੀ ਐਕਟ. so let me just clarify that so ਇੱਕ ਸਾਲ ਦੇ ਵਿੱਚ 90 ਦਿਨ 90 ਡੇਜ਼ ਤੋਂ ਜ਼ਿਆਦਾ UK ਦੇ ਵਿੱਚੋਂ ਬਾਹਰ ਨਹੀਂ ਰਹਿਣਾ No, no. ਯੂਰਪ ਦੇ ਵਿੱਚ ਇੰਡੀਆ ਚ ਪਾਕਿਸਤਾਨ don't leave the country yeah unless there is some exceptional reason like covid ਹੋ ਗਿਆ ਜਾਂ ਕੋਈ ਬਿਮਾਰੀ ਹੋ ਗਈ right those are exceptional cases ਲੇਕਿਨ ਕੋਸ਼ਿਸ਼ ਕਰੋ ਕਿ 90 ਦਿਨ ਤੋਂ ਜ਼ਿਆਦਾ ਨਾ ਰਹੋ ਇੱਥੇ ਦੇ habitual resident ਰਹੋ ਤੁਸੀਂ. yes so this has to be your normal place of residence yeah that's right yeah this is your principal residence. Principal, that's the word. Yeah. That's fantastic. So what is the future now for immigration? Kyunki hun tusi keh rahe si pe we've moved away from Europe, but UK is looking at the world. yeah So ਆਪਣੀਆਂ ਜਿਹੜੀਆਂ ਮੇਨ ਕੰਟਰੀਜ਼ ਇੰਡੀਆ ਪਾਕਿਸਤਾਨ ਦੇ ਨਾਲ ਆਪਾਂ ਡੀਲ ਕਰਦੇ ਹਾਂ ਕਿਉਂਕਿ ਆਪਾਂ ਉੱਥੋਂ ਆਏ ਹਾਂ so that's our main audience. Yeah. So ਉਹਨਾਂ ਵਾਸਤੇ ਕੀ situation ਹੈ there used to be student visas all sorts Good. of systems ਸੀਗਾ good question. so yeah ਕੀ ਕਰ ਰਹੇ ਹੈ ਇਸ ਕੰਟਰੀ ਠੀਕ ਆ I'm glad ਕਿ ਤੁਸੀਂ ਇਹ ਸਵਾਲ ਪੁੱਛਿਆ. ਜਿਹੜਾ ਯੰਗ ਟੈਲੈਂਟਡ ਸਟੂਡੈਂਟ ਹੈ ਬ੍ਰਿਟਨ ਨੇ ਤਾਂ ਉਹਨਾਂ ਜੱਫਾ ਪਾ ਕੇ ਚੱਕਣਾ ਜੀ that's what they're saying. yeah ਠੀਕ ਹੈ if you look at the immigration policy Yes. ਇੱਕ ਹੀ ਚੀਜ਼ ਬਾਰ-ਬਾਰ ਕਹਿ ਰਹੇ okay we are open for the best and the brightest. yes ਬੜੀ ਚੰਗੀ ਗੱਲ ਆਖੀ ਹੈ. we agree we appreciate ਜਿਹੜੇ ਆਪਣਾ ਕੰਟਰੀਆਂ ਦੀ ਕਰੀਮ ਆ ਜਾਂ ਜਿਹੜੇ ਟੈਲੈਂਟਡ ਹਨ ਬ੍ਰਿਟਨ ਕਹਿ ਰਿਹਾ ਕਿ ਅਸੀਂ ਆ ਜਾਓ ਅਸੀਂ ਰੈੱਡ ਕਾਰਪੇਟ ਪਾਉਂਦੇ ਹਾਂ ਤੁਸੀਂ ਵਾਸਤੇ ਕਿਉਂਕਿ 2030 ਤੱਕ ਇਹਨਾਂ 600,000 ਸਟੂਡੈਂਟ ਲੈਣਾ ਔਰ I think 25 billion ਦਾ ਇਹਨਾਂ ਰੈਵਨਿਊ ਇਕੱਠਾ ਕਰਨਾ ਇੰਟਰਨੈਸ਼ਨਲ ਸਟੂਡੈਂਟ ਤੋਂ. okay remember that's Yes. in the policy. Yes. ਠੀਕ ਹੈ work permit ਇਹਨਾਂ skilled worker visa ਨਾ ਰੱਖਾ ਉਹ ਇਹਨਾਂ businesses ਨੂੰ ਕਹਿ ਰਹੇ ਕਿ ਤੁਸੀਂ ਸਪਾਂਸਰ ਲਾਇਸੈਂਸ ਅਪਲਾਈ ਕਰੋ. ਇਹ ਜਿਹੜੇ ਵਰਕ ਪਰਮਿਟ ਅਗਰ ਸਾਨੂੰ ਯੂਰਪ ਤੋਂ ਲੇਬਰ ਪੂਰੀ ਨਹੀਂ ਹੁੰਦੀ ਜਾਂ ਸਕਿਲਡ ਵਰਕਰ ਨਹੀਂ ਆਉਂਦੇ ਤੇ ਆਪਾਂ ਇਹਨਾਂ ਕੰਟਰੀਆਂ ਤੋਂ ਪੂਰੀ ਕਰ ਲਵਾਂਗੇ. ਜੇ ਅੱਜ ਤੋਂ 40-50 ਸਾਲ ਪਹਿਲੇ ਯੂਰਪ ਨੂੰ ਜੁਆਇਨ ਕਰਨ ਤੋਂ ਪਹਿਲੇ ਇਹਨਾਂ ਦੇ ਮਾਈਂਡ ਸੀ ਇਹ ਅਫਰੀਕਾ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਜਿਹਨਾਂ ਕੰਟਰੀ ਤੋਂ ਇਹਨਾਂ ਬੰਦੇ ਬੁਲਾਏ ਸਨ ਕੰਮ ਵਾਸਤੇ. ਠੀਕ ਹੈ ਤੇ ਇਮੀਗ੍ਰੇਸ਼ਨ ਇਸ ਕੰਟਰੀ 'ਚ ਕਦੀ ਘੱਟ ਹੋ ਨਹੀਂ ਸਕਦੀ ਅਟਲ ਓਨੈਸਟਲੀ ਬਿਕਾਜ਼ ਬ੍ਰਿਟਨ ਜਿਹੜਾ ਹੈਗਾ ਇਜ਼ ਓਨਲੀ ਬੇਸਡ ਔਨ ਇਟਸ ਆਲ ਅਬਾਊਟ ਇਮੀਗ੍ਰੇਸ਼ਨ ਐਜ਼ ਵੈਲ. ਪਹਿਲੇ ਸਾਇਲਮ ਦੇ ਲੈਣਾ ਹੋਵੇ ਅਗਰ ਤੁਸੀਂ ਕਿਸੇ ਹੋਰ ਮੁਲਕ ਦੇ ਨਾਗਰਿਕ ਹੋ ਸ਼ਹਿਰੀ ਹੋ ਤੁਸਾਂ ਦੀ ਜਾਨ ਨੂੰ ਖਤਰਾ ਤੇ ਬ੍ਰਿਟਨ ਨੇ ਹਮੇਸ਼ਾ ਆਪਣੀਆਂ ਬਾਹਾਂ ਖੁੱਲੀਆਂ ਰੱਖੀਆਂ ਕਿ ਆ ਜਾਓ ਅਸੀਂ ਤੁਹਾਨੂੰ ਸ਼ੈਲਟਰ ਪਨਾਹ ਦੇਵਾਂਗੇ. ਭਲੇ ਵਾਰ ਟੋਰਨ ਕੰਟਰੀ ਹੋਵਣ ਉਹਨਾਂ ਦਾ ਮਸਲਾ ਹੋਵੇ ਇਹਨਾਂ ਬੰਦੇ ਚੱਕੇ ਉਧਰੋਂ ਭਲੇ ਸਕਿਲਡ ਲੇਬਰ ਲੈਣੀ ਹੋ ਸਕਿਲਡ ਵਰਕਰ ਲੈਣੇ ਹੋ ਇਹਨਾਂ ਆਪਣੇ ਦਰਵਾਜ਼ੇ ਖੋਲੇ ਤੇ ਇਮੀਗ੍ਰੇਸ਼ਨ ਕਦੀ ਤੇ ਖਤਮ ਹੋ ਨਹੀਂ ਸਕਦੀ. ਫਰਕ ਇਹ ਹੋਊਗਾ ਹੁਣ ਇਹਨਾਂ ਨੂੰ ਜ਼ਿਆਦਾ ਜੈਨੂਇਨ ਇਮੀਗ੍ਰੇਸ਼ਨ ਚਾਹੀਦੀ ਆ. ਇਹਨਾਂ ਨੂੰ ਮਸਲਨ ਅਗਰ ਵਰਕਰ ਚਾਹੀਦੇ ਸਕਿਲਡ ਵਰਕਰ ਤੇ ਸਕਿਲਡ ਵਰਕਰ ਹੀ ਚਾਹੀਦੇ. ਇਹਨਾਂ ਨੂੰ ਅਗਰ ਬਿਜ਼ਨਸ ਦਾ ਪੈਸਾ ਚਾਹੀਦਾ ਤੇ ਬਿਜ਼ਨਸ ਚਾਹੀਦਾ. ਇਹਨਾਂ ਨੂੰ ਫੇਕ ਜਾਂ ਕ੍ਰਿਮੀਨਲ ਉਸ ਤਰ੍ਹਾਂ ਦੇ ਬੰਦੇ ਨਹੀਂ ਚਾਹੀਦੇ. ਸਖਤੀ ਉਹ ਹੋਊਗੀ. ਅੱਛਾ ਵਨ ਥਿੰਗ ਰਾਈਟ ਪਹਿਲੇ ਆਪਾਂ ਦੇ ਜਿਹੜੇ ਹਿਊਮਨ ਰਾਈਟ ਦੇ ਐਕਟ ਸਨ ਪੂਰੇ ਯੂਰਪ ਦੇ ਨਾਲ ਸਨ. ਲੈਟਸ ਸੇ ਕੋਈ ਐਜਾ ਬੰਦਾ ਕੋਈ ਗਲਤ ਕੰਮ ਕਰਦਾ ਜਿਹਨੂੰ ਇੰਗਲੈਂਡ ਇਸ ਕੰਟਰੀ ਤੋਂ ਚੱਕ ਕੇ ਬਾਹਰ ਨਹੀਂ ਛੱਡ ਸਕਦਾ. ਯੂਰਪ ਦੇ ਕਾਨੂੰਨ ਪ੍ਰੋਟੈਕਟ ਕਰਦੇ ਸਨ. ਦੇਰ ਆਰ ਸੋ ਮੈਨੀ ਇਨ ਦ ਲੋਜ਼. ਠੀਕ ਹੈ ਹੁਣ ਹੀ ਕਹਿੰਦੇ ਕਿ ਜਿਹੜਾ ਹਿਊਮਨ ਰਾਈਟ ਐਕਟ 1998 ਆ ਅਸੀਂ ਦੀ ਜਗ੍ਹਾ ਕੋਈ ਹੋਰ ਕਾਨੂੰਨ ਆਣਾਂਗੇ ਜਿਹੜਾ ਬੰਦਾ ਇਸ ਮੁਲਕ ਦੀ ਪਬਲਿਕ ਪਾਲਿਸੀ ਵਾਸਤੇ ਬਿਹਤਰ ਨਹੀਂ ਹੈਗਾ ਜਿਹੜਾ ਇੱਥੇ ਦੇ ਸ਼ਹਿਰੀਆਂ ਵਾਸਤੇ ਬਿਹਤਰ ਨਹੀਂ ਹੈਗਾ ਜਿਹੜਾ ਇਸ ਕੰਟਰੀ ਵਾਸਤੇ ਬਿਹਤਰ ਨਹੀਂ ਹੈ ਅਸੀਂ ਆਪਾਂ ਨੂੰ ਚੱਕ ਕੇ ਆਰਾਮ ਨਾਲ ਬਾਹਰ ਛੱਡ ਸਕਦੇ ਹਾਂ. ਦੈਟਸ ਵਾਟ ਇਜ਼ ਗੋਇੰਗ ਟੂ ਬੀ ਚੇਂਜ ਇਨ ਕਮਿੰਗ ਈਅਰਸ. ਠੀਕ ਹੈ ਤੇ ਇਹ ਕੰਟਰੋਲ ਵਾਟ ਦੇ ਸੇ ਇਨ ਦ ਹੋਲ ਇਮੀਗ੍ਰੇਸ਼ਨ ਪਾਲਿਸੀ ਕੀ ਚੀਜ਼ ਕਹਿੰਦੇ ਵੀ ਟੇਕ ਕੰਟਰੋਲ ਓਵਰ ਆਵਰ ਬੋਰਡਰਸ. So what do you think about that? Because, you know, one of those things is that, you know, one of the cases that I recall was a guy called Abu Hamza. Yes. With the hook. Yes. As country ne 33 million pound. 33 million pound ਇਹਨਾਂ ਨੇ spend ਕੀਤਾ ਉਹਨੂੰ ਇਸ ਮੁਲਕ ਚੋਂ ਕੱਢਣ ਲਈ. Yes. I think he was from Jordan. I think he was from Egypt. Egypt to Jordan ਉੱਥੋਂ ਸੀ. Yeah. So ਉਹਨੇ prove ਕੀਤਾ ਕਿ ਮੈਨੂੰ persecute ਕਰਨਗੇ I won't get a fair trial. Yeah.
ਰਾਈਟ ਇੱਥੇ ਹੁਣ ਜਿੰਨੇ ਮਰਜ਼ੀ ਬੰਦੇ ਮਾਰੀ ਜਾਵੇ ਸੋ ਐਸ ਕੰਟਰੀ ਦਾ ਹੋਮ ਸੈਕਟਰੀ ਉਹਨੂੰ ਕੱਢ ਨਹੀਂ ਸਕਿਆ ਦੈਨ ਹੀ ਗਾਟ ਐਕਸਟ੍ਰਾਡਿਟਡ ਟੂ ਅਮਰੀਕਾ ਰਾਈਟ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਡੀਲ ਕਰ ਲਈ ਤੇ ਅਮਰੀਕਾ ਹੁਣ ਉਹਦਾ ਕਦੇ ਨਾਮ ਨਹੀਂ ਸੁਣਿਆ ਇੱਥੇ ਜਦੋਂ ਸੀਗਾ ਐਵਰੀ ਡੇ ਵਾਸ ਇਨ ਦ ਪੇਪਰ ਆਲਸੋ ਅੰਡਰਸਟੈਂਡ ਦੇ ਉਹਦੇ ਕੋਲ 8-9 ਨਿਆਣੇ ਸੀਗੇ ਤੇ $1-2 ਲੱਖ ਪਾਉਂਡ ਉਹ ਸੋਸ਼ਲ ਸਿਕਿਉਰਿਟੀ ਲੈ ਰਹੇ ਸੀ what do you think about that because I don't think because I'm a law abiding citizen ਮੈਂ ਕੰਮ ਕਰਦਾ ਆਪਣੇ ਟੈਕਸ ਦਿਓ ਅਸੀਂ ਕੁਝ ਨਹੀਂ ਗਲਤ ਕਰਦੇ we don't try and do anything right what do you think ਭਈ ਇਹ ਜਿਹੜਾ law ਸੀਗਾ ਇਹ ਠੀਕ ਸੀ ਅੱਗੇ ਜਾਂ ਹੁਣ ਠੀਕ ਹੋਊਗਾ ਭਈ we should be in charge ਭਈ ਇਸ ਕੰਟਰੀ ਵਿੱਚ ਕੌਣ ਰਵੇ ਜਾਂ ਨਾ ਰਵੇ ਹਾਂਜੀ ਭਾਜੀ ਬੜੀ ਇਨਡਾਇਰੈਕਟਲੀ ਜਦੋਂ ਤੁਸੀਂ ਨੇ ਪਹਿਲਾ ਸਵਾਲ ਕੀਤਾ that's what I was trying to refer to yes okay but obviously given the sensitivity of the issue मैं नाम नहीं लिया well it's in the past now yes, so we can talk about it yeah it's not current we're not affecting anything ਜਿਹੜਾ ਵੀ ਬੁਰਾ ਬੰਦਾ ਹੋਵੇ ਠੀਕ ਹੈ I personally think or every sensible person will think ਉਹਨੂੰ ਇੱਥੇ ਨਹੀਂ ਰਹਿਣਾ ਚਾਹੀਦਾ ਕਾਨੂੰਨ ਇਸ ਇੰਗਲੈਂਡ ਦੇ ਹਾਲੀ ਵੀ ਨਰਮ ਹੈਗੇ I tell you right ਹੁਣ ਨਾ ਜਾ ਕੇ ਜਿਹੜੀ terrorist organisation ਦੀ ਕੁੜੀ ਸੀ ਜਿਹਦੀ ਦੀ nationality Sajid Mahmood ne strip off kiti yes right you must have heard this case haven't you national news everywhere it's been the national news yeah oh gay see let's just explain ਸਾਡੇ viewers ਨੂੰ ਇੱਕ ਲੜਕੀ ਸੀ ਉਹਦਾ ਨਾਮ ਅਸੀਂ ਨਹੀਂ ਲੈਂਦੇ ਕਿਉਂਕਿ it's going at the moment ਕੋਰਟ ਕਚਹਿਰੀ ਦੇ ਵਿੱਚ ਇਹ ਚੀਜ਼ ਉਹ ਲੜਕੀ ਇੱਥੋਂ ਗਈ ਤੇ ਉੱਥੇ ਆਪਣੇ ਕਿਹੜੀ ਕੰਟਰੀ ਚ ਗਈ ਸੀਰੀਆ ਗਈ ਸੀ ਟੈਰਰਿਸਟ ਆਰਗੇਨਾਈਜੇਸ਼ਨ ਨੂੰ ਜੁਆਇਨ ਕੀਤਾ ਟੈਰਰਿਸਟ ਨੂੰ ਜੁਆਇਨ ਕਰਕੇ somebody basically ਉਹਦੇ ਦਿਮਾਗ ਗਲਤ ਗੱਲਾਂ ਭਰੀਆਂ ਠੀਕ ਆ ਉਹਨੂੰ ਖੁਆਰ ਕੀਤਾ ਲਾਰੇ ਲਾਏ ਉੱਥੇ ਵੀ ਖੁਆਰ ਹੋਈ I feel sorry for her anybody would feel sorry she was very young when she was mentally brainwashed and was taken to Syria I feel sorry for her but that's a different issue isn't it right but jo kuch hoya so she goes there and she got pregnant had a baby there that's right they so as apne home secretary no the citizenship le li strip kar ditti because she was from Bangladeshi origin her parents were of Bangladesh because as country there's law hai aap stateless nahi tonu reh sakde so home secretary da ye argument is she can apply for Bangladeshi citizenship even though she was never to Bangladesh but that's a different argument wrong or right we can't argue that that's right right so ਹੁਣ ਉਹ ਕਹਿ ਰਹੀ ਹੈ ਕਿ ਮੈਂ ਵਾਪਸ ਆਉਣਾ ਹਾਂਜੀ so what's the situation actually ਕੀ ਹੋਇਆ ਉਸ ਕੇਸ so far bring us up to date ਸੁਪਰੀਮ ਕੋਰਟ ਨੇ ਉਹਦੀ ਜਿਹੜੀ ਫਾਈਨਲ ਅਕੇ ਜਦੋਂ ਪਹਿਲੇ ਦੂਜੀ ਵੱਡੀ ਕੋਰਟ ਨੇ ਆਖਾ ਕਿ ਹੋਮ ਸੈਕਟਰੀ ਨੇ ਗਲਤ ਕੀਤਾ ਉਹ ਅਪੀਲ ਉਹਦੇ ਉੱਤੇ ਗਈ ਜਦੋਂ ਸੁਪਰੀਮ ਕੋਰਟ ਉਹ ਅਪੀਲ ਉਹਦੇ ਹੱਕ 'ਚ ਚਲੀ ਗਈ ਸੀ ਫਿਰ ਹੋਮ ਆਫਿਸ ਨੇ ਅਪੀਲ ਕੀਤੀ ਉੱਤੇ ਸੁਪਰੀਮ ਕੋਰਟ ਆਫ ਇੰਗਲੈਂਡ ਐਂਡ ਵੇਲਸ ਉੱਥੇ ਜਾ ਕੇ ਉਹਨੇ ਕਿਹਾ ਜੀ ਨਹੀਂ ਹੋਮ ਆਫਿਸ ਦਾ ਡਿਸੀਜਨ ਕਰੈਕਟ ਹੈਗਾ ਓਕੇ ਰਾਈਟ ਸੋ ਕਰੰਟਲੀ ਐਸ ਫਾਰ ਐਜ਼ ਆਈ ਨੋ ਉਹਦੀ ਅਪੀਲ ਇਨ ਸੁਪਰੀਮ ਕੋਰਟ ਆਫ ਇੰਗਲੈਂਡ ਜਿਹੜੀ ਇਸ ਕੰਟਰੀ ਦੀ ਸਭ ਤੋਂ ਵੱਡੀ ਕੋਰਟ ਆ ਉਹਨੇ ਕਿਹਾ ਜੀ ਉਹਦੀ ਨੈਸ਼ਨੈਲਿਟੀ ਠੀਕ ਲਿੱਤੀ ਗਈ ਆ ਯੈਸ ਦੈਟਸ ਵਾਟ ਦ ਸਿਚੁਏਸ਼ਨ ਵਿਦ ਦੈਟ ਅੱਗੇ ਕੀ ਹੋ ਰਿਹਾ ਓਬਵੀਅਸਲੀ ਸੁਪਰੀਮ ਕੋਰਟ ਤੋਂ ਬਾਅਦ possibly house or road java we don't know depend karta hai issue kitna political banda yes so many things not go with the law so many things go with the political issue as well solicitor na ek cheez main tonu puchni chahna ਹੁਣ ਅਗਰ ਕੋਈ ਪ੍ਰੋਬਲਮ ਪੈ ਜਾਵੇ ਜਿਹੜੀ ਵਕੀਲ ਹਾਇਰ ਕਰਨਾ ਕਾਫੀ ਮਹਿੰਗਾ ਕੰਮ ਆ ਰਾਈਟ ਸੋ ਜਿਹੜੀ ਇਦਾਂ ਦੇ ਲੋਕ ਆ ਇਦਾਂ ਦੇ ਕੇਸਿਸ ਆਪਣੇ ਕੋਲ ਆਉਂਦੇ ਆ ਕੌਣ ਪੇ ਕਰਦਾ ਲੀਗਲ ਬਿਲਸ ਵੈਰੀ ਗੁੱਡ ਕੁਐਸਚਨ देयर आर so many charities ਭਾਜੀ ਜੋ ਪਬਲਿਕ ਇਸ਼ੂ ਤੇ ਪਬਲਿਕ ਇਸ਼ੂ ਦੇ ਨਾਮ ਤੇ ਪੈਸੇ ਲੈਂਦੇ ਜਦੋਂ ਇਸ ਤਰ੍ਹਾਂ ਦਾ ਇਸ਼ੂ ਹੋਊ ਇਹ ਚੈਰਿਟੀਜ਼ ਵਕੀਲਾਂ ਨੂੰ ਹਾਇਰ ਕਰਦੀ ਤੇ ਇਹ ਚੈਰਿਟੀਜ਼ ਉਹਨਾਂ ਨੂੰ ਬੇਸਿਕਲੀ ਪੈਸੇ ਦਿੰਦੇ ਔਰ ਸਮ ਆਫ ਦਾ ਵਕੀਲ ਸਮ ਆਫ ਦਾ ਸੋਲਿਸਿਟਰ ਆਈ ਨੋ ਦੇ ਟੇਕ ਕੇਸ ਔਨ ਦਿਸ ਬੇਸਿਸ ਕਿ ਕੇਸ ਜਿੱਤਾਂਗੇ ਤੇ ਫਿਰ ਸਾਨੂੰ ਮਿਲ ਜਾਊ ਇਸ ਨੂੰ ਵੀ ਕਾਲ ਦਿਸ ਕੰਡੀਸ਼ਨਲ ਫੀ ਐਗਰੀਮੈਂਟ ਆਪਾਂ ਉਸ ਬੇਸਿਸ ਤੇ ਵੀ ਕਰਦੇ ਹਾਂ ਸੋ ਲਾਈਕ ਅ ਨੋ ਵਿਨ ਨੋ ਫੀ ਕਾਈਂਡ ਆਫ ਸਟਰਕਚਰ ਯਾ ਠੀਕ ਹੈ ਤੇ ਨੋਰਮਲੀ ਜਿਹੜੇ ਇਸ ਤਰ੍ਹਾਂ ਦੇ ਪਬਲਿਕ ਇਸ਼ੂ ਹੁੰਦੇ ਉਸ ਤੇ ਚੈਰਿਟੀ ਸਪੋਰਟ ਕਰਦੀਆਂ ਮਸਲਨ ਇੱਕ ਪਿੱਛੋਂ ਕੇਸ ਹੋਇਆ ਕਿ ਦੋ ਨਿਆਣੇ ਸਨ ਬੱਚੇ ਸਨ ਇੱਕ ਨੇ ਕਿਹਾ ਜੀ ਮੇਰੇ ਭਾਈ ਕੋਲ ਨੈਸ਼ਨੈਲਿਟੀ ਆ ਮੇਰੇ ਕੋਲ ਨਹੀਂ ਆ ਠੀਕ ਆ ਤੇ ਡਿਸਕ੍ਰਿਮੀਨੇਸ਼ਨ ਆ ਇੱਕ ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨ ਸੀ ਇੱਕ ਪਬਲਿਕ ਸੈਕਟਰ ਦੀ ਚੈਰਿਟੀ ਸੀ ਉਹਨਾਂ ਨੇ ਵਕੀਲ ਹਾਇਰ ਕਰਕੇ ਕੋਰਟ ਹੀ ਚਲੇ ਗਏ ਕੋਰਟ ਜਿੱਤ ਗਏ ਤੇ ਉਸ ਚੈਰਿਟੀ ਨੇ ਉਸ ਵਕੀਲ ਨੂੰ ਪੈਸੇ ਕਾਫੀ ਜ਼ਿਆਦਾ ਭਰੇ ਤੇ ਇਹ ਇਸ ਤਰ੍ਹਾਂ ਪਬਲਿਕ ਕਾਜ਼ਸ ਤੇ ਇਸ ਮੁਲਕ ਐਜ਼ ਯੂ ਨੋ ਯੋਰਸੈਲਫ ਫੰਡ ਹੁੰਦੇ ਬਹੁਤ ਜੀ ਉਹ ਇਸ ਤਰ੍ਹਾਂ ਦੀ ਚੈਰਿਟੀ ਫਿਰ ਸਪੋਰਟ ਕਰਦੀਆਂ so that's how this case being dealt with however in the past government ਦੀ funding ਹੁੰਦੀ ਆ we used to call this legal aid legal aid ਹੁੰਦੀ ਸੀ ਹੁਣ ਤੇ legal aid ਬੜੀ ਇਹਨਾਂ ਸਕਵੀਜ਼ ਕਰ ਦਿੱਤੀ ਆ ਠੀਕ ਆ
ਕਿ ਸਾਇਲਮ ਤੇ ਲੀਗਲ ਏਡ ਸੀ, ਫੈਮਿਲੀ ਦੇ ਅੰਦਰ ਲੀਗਲ ਏਡ ਸੀ, ਕ੍ਰਿਮੀਨਲ ਦੇ ਅੰਦਰ ਹਾਲੀ ਵੀ ਹੈਗੀ ਆ, ਹਾਲੀ ਵੀ ਹੈਗੀ ਆ ਲੀਗਲ ਏਡ। ਲੀਗਲ ਏਡ ਦੇ ਥਰੂ ਵੀ ਇਹ ਵਕੀਲ ਗਵਰਨਮੈਂਟ ਕੋਲੋਂ ਆਪਣੇ ਖਰਚੇ ਕਲੇਮ ਕਰਦੇ ਨੇ। ਲੇਕਿਨ ਹੁਣ ਲੀਗਲ ਏਡ ਬਹੁਤ ਘੱਟ ਹੋ ਗਈ ਆ, ਹੁਣ ਅਸੀਂ ਇਸੇ ਕਹਿੰਦੇ ਪ੍ਰਾਈਵੇਟ ਕਲਾਇੰਟਲ ਹੋ ਗਈ ਆ, ਹਾਲੀ ਵੀ ਹੈਗੀ ਆ, ਬਸ ਵੈਰੀ ਵੈਰੀ ਜਿਹੜਾ ਜੁਰਿਸਡਿਕਸ਼ਨ ਘੱਟ ਹੋ ਗਿਆ ਹੁਣ। Is that a good thing, do you think? It is good thing, but it is not good thing equally. क्योंकि बहुत सारे लोग इसका गलत इस्तेमाल भी करते सन। Sure. ठीक है, मसलन क्लाइंट के केस की जान नहीं होनी सी, मैरिट नहीं होने सन, वकील उसका केस चलाते सन, ठीक है, पैसे मिली जाते सन, ठीक है। फिर इन्हें आहिस्ता आहिस्ता इतना इसने कट डाउन किया कि गवर्नमेंट ने आखा, जो लीगल सर्विस कमीशन ने आखा कि जिस केस 50% तो ज़्यादा मैरिट होवे असी देवांगे, जिस केस मैरिट से नहीं है, इट जस्ट लाइक यू फ्लैगिंग अ डेड हॉर्स, तुम क्यों ना केस कर रहे हो जो तो केस जान ही नहीं आ। ठीक है, लेकिन इस बैड थिंग इन अ वे, अगर कोई जेन्युइन बंदा आगा और उन्होंने इंसाफ चाहिए, वो अगर अफोर्ड ना कर सके, then it becomes a very bad thing. ठीक है, so I think it has both ਜਦੋਂ abuse ਹੋ ਜਾਂਦਾ ਕੋਈ system. I remember a few years ago, I was talking to a lawyer friend of mine, ਤੇ ਉਹ ਕਹਿ ਰਿਹਾ ਸਨ ਕਿ ਲੈਸਟਰ ਦੇ ਵਿੱਚ there's one Indian owned law firm, ਉਹਨਾਂ ਨੇ legal aid was billed over £1 million a year. There are quite a few. A lot of money, huh? Yeah, not just Indian. There was one English law firm ਜਿਹੜੇ ਇਰਾਕ ਵਿੱਚ ਜਿਹੜੇ war criminal ਦੇ ਕੇਸ ਬਣਿਆ ਸੀ, there was a solicitor there, he made probably multi-million pound of billing to the government. ਉਹ claim ਝੂਠੇ ਬਣਾ ਰਹੇ ਸਨ ਜਿਹੜੇ war criminal ਸਨ, ਤੇ ਉਸ ਤਰ੍ਹਾਂ ਦੇ ਵੀ ਕੇਸ ਹੁੰਦੇ, abuse obviously ਹੁੰਦਾ, ਤੇ ਹੁਣ legal aid ਦਾ scope ਘੱਟ ਕਰੀ ਜਾ ਰਹੇ। So the problem with that is ਜਿਹੜੇ innocent ਬੰਦੇ ਉਹ ਸਫਰ ਕਰਦੇ ਹਨ। Yes, ਇਹ ਮੈਂ ਗੱਲ ਕਹਿਣਾ ਚਾਹ ਰਿਹਾ, ਯਾਨੀ ਕਿ the justice should not be bought, justice should be cheap, free, accessible to every citizen, ਹਰ ਨਾਗਰਿਕ ਨੂੰ ਮਿਲਣਾ ਚਾਹੀਦਾ। ਠੀਕ ਹੈ, ਲੇਕਿਨ ਸਾਡੀ ਭਾਜੀ ਗੱਲ ਲੱਗੀ ਆ ਆਪਣੀ ਕਮਿਊਨਿਟੀ ਕਿ ਅਗਰ ਤੁਸੀਂ ਸਾਨੂੰ ਵਕੀਲ ਚਾਹੀਦਾ, ਤੇ ਆਪਣੇ ਜਿਹੜੇ ਵਕੀਲ ਹਨ ਸਪੈਸ਼ਲੀ 80 ਸਿਟੀ ਲੋ ਪ੍ਰੈਕਟਿਸ ਹੈ, ਆਪਾਂ ਹੈਲਪ ਕਰਦੇ ਹਾਂ। ਅਸੀਂ honestly, I'm glad that you asked this question, ਇਸ ਮੰਚ ਇਸ ਪਲੇਟਫਾਰਮ ਤੇ ਮੈਂ ਕਹੂੰਗਾ ਕਿ ਜਿਹੜੇ ਜੈਨੂਇਨਲੀ ਅਫੋਰਡ ਨਹੀਂ ਕਰ ਸਕਦੇ, ਅਸੀਂ ਹੈਲਪ ਕਰਦੇ ਉਹਨਾਂ ਦੇ। ਅਸੀਂ ਕਰਦੇ ਹਾਂ। ਸੋ ਹਾਊ ਡੂ ਯੂ ਡੂ ਦੈਟ? ਸੋ ਮੈਂ ਤੁਹਾਡੇ ਕੋਲ ਆਉਣਾ ਹੈ ਤੇ ਮੈਂ ਕਹਿੰਦਾ ਭਾਈ ਸਾਹਿਬ ਮੇਰੇ ਕੋਲ ਮੀਨਸ ਹੈ ਨਹੀਂ ਕਿ ਜੀ, ਅਸੀਂ ਭਾਜੀ ਫਿਰ ਕੀ ਕਰਦੇ ਹਾਂ, ਹੁਣ ਅਸੀਂ ਕੁਝ ਫੈਮਿਲੀ ਕੇਸਿਸ ਡੀਲ ਕਰ ਰਹੇ ਹਾਂ, ਇੱਕ ਬੰਦੇ ਦਾ ਹਿੱਸਾ ਬਣਦਾ ਪ੍ਰਾਪਰਟੀ ਦੇ ਅੰਦਰ, ਜੀ ਹਸਬੈਂਡ ਵਾਈਫ ਦੋਨੋਂ ਰਹੇ, ਹਸਬੈਂਡ ਨੂੰ ਪ੍ਰਾਪਰਟੀ ਹਿੱਸਾ ਚਾਹੀਦਾ, ਔਰਤ ਦੇਂਦੀ ਨਹੀਂ ਹਿੱਸਾ, ਕਹਿੰਦੀ ਤੂੰ ਨਿਕਲ ਜਾ ਕਿ ਮੈਟਰੀਮੋਨੀਅਲ ਰਾਈਟ ਸਿਰਫ ਮੇਰੇ ਅੱਗੇ। ਠੀਕ ਹੈ, ਅਸੀਂ ਇਸ ਬੰਦੇ ਨੂੰ ਆਖਿਆ ਲੋਕ ਤੇਰਾ ਹਿੱਸਾ ਬਾਏ ਲੋ ਬਣਦਾ, ਤੁਸਾਂ ਦੇ 20-30 ਸਾਲ ਸ਼ਾਦੀ ਰਹੀ ਆ, ਤੂੰ ਬੱਚੇ ਨਿਆਣੇ ਵੱਡੇ ਕੀਤੇ, ਤੇ ਅਸੀਂ ਤੇਰਾ ਹਿੱਸਾ ਮੈਟਰੀਮੋਨੀਅਲ ਫਾਈਨੈਂਸ ਤਹਿਤ ਲਵਾਂਗੇ ਕੋਰਟ ਚੋਂ, ਤੂੰ ਸਾਨੂੰ ਜਦੋਂ ਜਿੱਤ ਜਾਵੇਂਗਾ ਤਾਂ ਹੀ ਦਊਂ, ਅਸੀਂ ਚਾਰਜ ਨਹੀਂ ਕਰਾਂਗੇ। ਦੈਟਸ ਅ ਵਨ ਵੇ। ਇੱਕ ਗੱਲ ਮੈਂ ਕਹਿਣਾ ਚਾਹੂੰ ਵਿਚ ਆਈ ਥਿੰਕ ਵੈਰੀ ਇੰਪੋਰਟੈਂਟ, ਕਿ ਪਿੱਛੇ ਜਦੋਂ ਕੋਵਿਡ ਹੋਏ ਬਹੁਤ ਸਾਰੇ ਲੋਕਾਂ ਦੀ ਜੌਬਾਂ ਚਲੀਆਂ ਗਈਆਂ, ਉਹ ਆਪਣੀ ਫੀਸ ਅਫੋਰਡ ਨਹੀਂ ਕਰ ਸਕੇ ਜਦੋਂ ਉਹਨਾਂ ਆਪਣਾ ਵੀਜ਼ਾ ਵਧਾਉਣਾ ਸੀ, ਤੇ ਅਸਾਂ ਇੱਕ ਫੀ ਵੇਵਰ ਦੀ ਪਾਲਿਸੀ ਹੋਮ ਆਫਿਸ ਨੇ ਇੰਟਰੋਡਿਊਸ ਕੀਤੀ ਸੀ। ਅਸਾਂ ਉਸਦਾ ਭਰਪੂਰ ਇਸਤੇਮਾਲ ਕੀਤਾ ਆਪਣੇ ਕਲਾਇੰਟ ਵਾਸਤੇ, ਜਿਹੜੇ ਜੈਨੂਇਨ ਬੰਦੇ ਸਨ ਉਹਨਾਂ ਨੂੰ ਅਸੀਂ ਆਖਿਆ ਅਗਰ ਤੁਸੀਂ ਫੀਸ ਅਫੋਰਡ ਨਹੀਂ ਕਰ ਸਕਦੇ, ਅਸੀਂ ਹੋਮ ਆਫਿਸ ਨੂੰ ਦਰਖਾਸਤਾਂ ਪਾਵਾਂਗੇ ਕਿ ਇਸ ਦੀ ਫੀਸ ਮਾਫ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਭਾਜੀ ਮੈਂ ਸਹੀ ਦੱਸਾਂ ਕਿ ਇੰਡੀਆ ਤੋਂ ਜਾਂ ਆਪਣੇ ਰਿਸ਼ਤੇਦਾਰਾਂ ਕੋਲੋਂ ਕਰਜ਼ੇ ਚੱਕ ਕੇ ਪੈਸੇ ਦੇ ਰਹੇ ਸਨ ਹੋਮ ਆਫਿਸ ਦੀ। ਹੋਮ ਆਫਿਸ ਵੀ ਬੜੀ ਮਹਿੰਗੀ ਹੁੰਦੀ ਆ, ਇਟਸ ਨਾਟ ਚੀਪ, ਤੇ ਆਪਾਂ ਨੇ ਹੋਮ ਆਫਿਸ ਨੇ ਸਾਡੀ ਰਿਕੁਐਸਟਾਂ ਸੁਣੀਆਂ ਤੇ ਆਪਾਂ ਪੰਜਾਬੀ ਕਮਿਊਨਿਟੀ ਦੀ ਬਹੁਤ ਹੈਲਪ ਕੀਤੀ। ਇਫ ਆਈ ਟੈਲ ਯੂ ਦ ਫਿਗਰ ਯੂ ਵਿਲ ਬੀ ਸ਼ੌਕਡ ਕਿ ਆਪਾਂ ਨੇ ਐਡੀ ਹੈਲਪ ਕੀਤੀ, ਤੇ ਇਸ ਵਾਸਤੇ ਪੰਜਾਬੀ ਸਾਨੂੰ ਉਸ ਤਰ੍ਹਾਂ ਵੀ ਬੜੀ ਰਿਸਪੈਕਟ ਕਰਦੇ, ਜਾਂ ਕਲਾਇੰਟ ਜਿਨ੍ਹਾਂ ਨੂੰ ਜੈਨੂਇਨ ਹੈਲਪ ਚਾਹੀਦੀ ਸੀ ਆਪਾਂ ਨੇ ਉਹਨਾਂ ਦੀ ਹੈਲਪ ਕੀਤੀ ਜੀ, ਤੇ ਇਸ ਤਰ੍ਹਾਂ ਵੀ ਆਪਾਂ ਨੇ ਕਮਿਊਨਿਟੀ ਦੇ ਅੰਦਰ ਆਪਣਾ ਨਾਮ ਪੈਦਾ ਕੀਤਾ। ਜ਼ੁਬੈਰ ਭਾਈ ਸਾਹਿਬ ਆਪਾਂ ਹੁਣ 2-3 ਵਾਰੀ ਮਿਲੇ ਆ ਹਨਾ, ਤੇ ਸਿੰਸ ਦ ਫਰਸਟ ਟਾਈਮ ਵੀ ਮੈਟ ਫੀਲਿੰਗ ਇਹ ਹੈ ਵੀ ਤੁਸੀਂ ਹੈ ਯੂ ਲਾਈਕ ਅ ਕਮਿਊਨਿਟੀ ਸੋਲਿਸਿਟਰ ਆ ਤੁਸੀਂ। ਜੀ ਭਾਜੀ, ਇਹ ਤੁਸੀਂ ਆਪਣੀ ਬਾਟਮ ਲਾਈਨ ਨਹੀਂ ਪਹਿਲਾਂ ਦੇਖਦੇ, ਕਮਿਊਨਿਟੀ ਦੀ ਹੈਲਪ ਕਰਦੇ ਆ। ਆਈ ਡੂ ਭਾਜੀ, ਰਾਈਟ। Our first consultation is always free. Even you come, I will give you free consultation, regardless you know me or not. I would help as much as I can. Yes, which is wonderful, isn't it? Yeah. So, the law practice is growing. Thanks. So, how many staff have you got, and which other things? ਤੁਸੀਂ immigration ਕਰਦੇ ਆ, family law ਕਰਦੇ ਆ? ਅਸੀਂ family ਕਰਦੇ ਆ, convincing ਦਾ ਸਾਡਾ ਕਾਫੀ ਹੁਣ ਕੰਮ ਉੱਤੇ ਆ ਰਿਹਾ, ਠੀਕ ਹੈ। Convincing ਦੇ ਨਾਲ ਅਸਾਂ next door set ਕੀਤੀ ਹੈ city states and developers. Okay. Which obviously you are yourself being property tycoon business kind of, so you appreciate that. Yeah. ਹੁਣ ਭਾਜੀ ਆਪਾਂ ਦੋ ਕੰਮ ਕਰ ਰਹੇ ਹਾਂ ਜੀ। ਆਪਾਂ ਤੁਸਾਂ ਦੇ ਕਈ ਟੀਵੀ ਦੇ ਰੈਫਰੈਂਸ ਤੋਂ ਬੜੀ ਖੁੱਲ ਕੇ ਆਪਣੀ ਦਿਲ ਦੀ ਗੱਲ ਬਾਹਰ ਕਰਦੇ ਹਾਂ ਕਿ
ਜਿਨ੍ਹਾਂ ਕੋਲ ਵੀਜ਼ੇ ਨਹੀਂ ਉਹਨਾਂ ਨੂੰ ਵੀਜ਼ਾ ਲੈ ਕੇ ਦੇਣਾ, ਵੀਜ਼ਿਆਂ ਤੋਂ ਬਾਅਦ ਜਿਨ੍ਹਾਂ ਕੋਲ ਕਾਰ ਨਹੀਂ ਕਾਰਾਂ ਦੀ ਚਾਬੀਆਂ ਦੇਣੀਆਂ ਤੇ ਪਾਸਪੋਰਟ ਵੀ ਦੇਣਾ, ਚਾਬੀਆਂ ਵੀ ਦੇਣੀ ਇੱਕ ਜੇਬ ਤੋਂ। ਤੇ ਤਾਂ ਹੀ ਸਿਟੀ ਸਟੇਟ ਐਂਡ ਡਿਵੈਲਪਰ ਆਪਣੇ ਵਜੂਦ ਵਿੱਚ ਆਈ, ਬਣਾਇਆ ਗਿਆ ਰੀਸੈਂਟਲੀ ਕੋਵਿਡ ਦੇ ਦੌਰਾਨ ਹੀ ਸਾਰਾ ਕੰਮ ਕੀਤਾ। ਹੁਣ ਮੌਰਗੇਜਸ ਸਾਡੇ ਕੋਲ ਬ੍ਰੋਕਰ ਆਉਂਦੇ, ਉਹ ਵੀ ਟੀਮ ਸਾਡੇ ਕੋਲ 4 ਕੁਆਲੀਫਾਈਡ ਸਲਿਸਟਰ ਹੈਗੇ। ਹਾਂਜੀ, ਬਾਕੀ ਇੱਕ corporate lawyer है जी property दी करदी, she has 40 years of experience, she is nearly 60 years of age, she works all the legal 100 law firms in the country, काफ़ी experience लगी। और भी आप convencer लेके आ रहे हैं। in fact अपना जरा ये figure आ सारे को इस टाइम 15-16 बंदे काम कर रहे हैं at a time, सिर्फ एक ऑफिस इच off and on। तो और अपने स्टूडेंट ਨੂੰ प्लेसमेंट भी दे रहे हैं, अपनी मुख्तलिफ कंपनियां इन्वेस्टमेंट की तरफ भी तवज्जो दे रहे हैं, प्रॉपर्टी के अंदर काफ़ी अपना काम कर रहे हैं। ਇਨਫੈਕਟ ਯੂ ਸੀ ਅਵਰ ਫੇਸਬੁੱਕ ਬ੍ਰਿਜਿੰਗ ਲੋਨ ਦਾ ਵੀ ਆਪਾਂ ਜਿਹੜੇ ਬ੍ਰੋਕਰ ਆਉਂਦੇ ਉਹਨਾਂ ਦੇ ਥਰੂ ਕਰ ਰਹੇ ਹਾਂ। ਅਤੇ ਆਪਣੀ ਇਸ ਜਿਹੜੀ ਕਮਿਊਨਿਟੀ ਦੀ ਜਿਹੜੀ ਨੀਡ ਹੈ ਉਹਨਾਂ ਨੂੰ ਜ਼ਹਿਨ ਵਿੱਚ ਰੱਖ ਕੇ ਅਸੀਂ ਕਾਫੀ ਕੰਮ ਕਰ ਰਹੇ ਹਾਂ ਜੀ। ਅਤੇ ਆਮ ਸ਼ੋਰ ਕਿ ਤੁਸੀਂ ਆਪਣੇ ਕਮਿਊਨਿਟੀ ਦੇ ਅੰਦਰ ਪੁੱਛੋ, ਦੇ ਆਲਵੇਜ਼ ਸੇ ਭਾਜੀ ਟਰਾਈ ਟੂ ਹੈਲਪ ਅਸ ਐਜ਼ ਮਚ ਐਜ਼ ਕੈਨ, ਬਟ ਓਬਵੀਅਸਲੀ ਵੀ ਆਰ ਪ੍ਰੋਫੈਸ਼ਨਲ lawyer, we are a professional company, we charge for our services, of course, that's always the case, but we are reasonable। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੇਰੇ ਨਾਲ ਠੱਗੀ ਕੀਤੀ ਆ। ਈਵਨ ਅਸੀਂ ਫਰਸਟ ਕੰਸਲਟੇਸ਼ਨ ਵੀ ਭਾਜੀ ਫ੍ਰੀ ਦੇ ਰਹੇ ਹਾਂ ਜੀ, ਠੀਕ ਹੈ। ਤੇ that's about us, that's we call city lawyer। however taking this in the future we have planned to open up a branch office in London, Worcester, Coventry, that's what in our Facebook and our website as well। ਆਪਾਂ ਇਸ ਸੈਟਰਡੇ ਮੀਟਿੰਗ ਹੋ ਰਹੀ ਹੈ ਇੱਕ ਦੋ ਵਕੀਲਾਂ ਨਾਲ ਕਿ ਆਪਾਂ ਹੁਣ ਬ੍ਰਾਂਚ ਆਊਟ ਕਰਨਾ। ਫੈਂਟੈਸਟਿਕ, ਲੈਟਸ ਆਵਰ ਗੁੱਡ ਵਰਕ ਬੀ ਸਪਰੈਡ ਅਰਾਊਂਡ, that's what we are aiming for our future ਭਾਜੀ। That's fantastic। So I want to talk to you about ਇੱਕ ਸਬਜੈਕਟ ਆਪਾਂ ਗੱਲ ਕੀਤੀ ਸੀਗੀ ਜਿਹੜਾ ਮੈਂ ਪਿਕ ਅਪ ਕਰਨਾ ਚਾਹੁੰਦਾ ਹਾਂ। ਸੋ ਸਾਡੇ ਨੌਜਵਾਨ ਬੜੇ ਇੰਡੀਆ ਤੋਂ ਪਾਕਿਸਤਾਨ ਤੋਂ ਆ ਰਹੇ ਆ ਜੀ, ਤੇ ਇਲੀਗਲ ਆਉਂਦੇ ਆ, ਜਾਂ ਮੈਨੂੰ ਹੁਣ ਇਹ ਨਹੀਂ ਪਤਾ ਅੱਜ ਦਾ ਰੇਟ ਕੀ ਆ, 20 ਲੱਖ ਆ ਜਾਂ 25 ਲੱਖ ਆ, ਵਟ ਐਵਰ ਇਟ ਇਜ਼, ਹੈ ਨਾ। ਅਤੇ ਤੁਸੀਂ ਇੱਕ ਚੀਜ਼ 'ਤੇ ਟੱਚ ਔਨ ਕੀਤਾ ਸੀਗਾ ਵੀ ਸਕਿਲਡ ਲੇਬਰ। ਯੈਸ, ਰਾਈਟ। So I've worked all over the world, Dubai, India ਦੇ ਬਾਰੇ, ਬਾਕੀ other parts of India, ਮੁੰਬਈ, ਸਾਊਥ ਇੰਡੀਆ ਦੇ ਬਾਰੇ ਮੈਨੂੰ ਕਾਫੀ ਨੌਲੇਜ ਹੈ। ਅਤੇ ਸੋ ਦੁਬਈ ਦੇ ਵਿੱਚ ਮੈਂ 10 ਸਾਲ ਕੰਮ ਕੀਤਾ। ਉੱਥੇ ਸਾਊਥ ਇੰਡੀਆ ਤੋਂ ਸਾਰੇ ਲੜਕੇ ਲੜਕੀਆਂ ਆਉਂਦੇ ਆ ਜੀ, ਪਾਕਿਸਤਾਨ ਤੋਂ ਲੜਕੇ ਲੜਕੀਆਂ ਆਉਂਦੇ ਆ, ਪਰ ਜਿਹੜਾ ਆਪਣਾ ਪੰਜਾਬ ਆ ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਇਲੀਗਲ ਇਮੀਗ੍ਰੇਸ਼ਨ ਉੱਥੋਂ ਹੁੰਦੀ ਆ, ਰਾਈਟ। ਸੋ ਤੁਸੀਂ ਟੱਚ ਕੀਤਾ ਵੀ ਸਕਿਲਡ ਲੇਬਰ ਆ ਜਿਹੜੀ, ਦੈਟਸ ਨੀਡਡ ਆਲ ਦ ਟਾਈਮ। ਜਿੱਥੇ ਮਰਜ਼ੀ ਤੁਸੀਂ ਚੱਲ ਜਾਓ, ਆਸਟ੍ਰੇਲੀਆ ਤੁਸੀਂ ਜਾ ਸਕਦੇ ਹੋ, ਇੰਗਲੈਂਡ ਆ ਸਕਦੇ, ਕੈਨੇਡਾ ਜਾ ਸਕਦੇ, ਅਮਰੀਕਾ ਜਾ ਸਕਦੇ। ਸੋ ਕਿਸ ਤਰ੍ਹਾਂ ਦੇ ਸਕਿੱਲਸ ਆ ਜਿਹੜੇ ਸਾਡੇ ਬੱਚਿਆਂ ਨੂੰ ਅਸੀਂ ਜਦੋਂ ਯੰਗ ਆ ਉਹਨਾਂ ਨੂੰ ਕਹੀਏ ਆਹ ਚੀਜ਼ ਤੁਸੀਂ ਕਰੋ ਤਾਂ ਤੁਹਾਨੂੰ ਬਾਹਰ ਜੋਬਾਂ ਮਿਲ ਸਕਦੀਆਂ, ਰਾਦਰ ਦੈਨ ਵੀ ਤੁਸੀਂ ਕਿਸੇ ਏਜੰਟ ਦੇ ਥਰੂ 25-30 ਲੱਖ ਰੁਪਈਆ ਦੇਵੋ। ਬੜੀ ਸੋਹਣੀ ਗੱਲ, 25-30 ਲੱਖ ਰੁਪਈਆ ਤੁਸੀਂ ਐਜੂਕੇਸ਼ਨ ਦੇ ਖਰਚ ਕੇ ਲੀਗਲੀ ਜਾ ਸਕਦੇ ਆ। ਉਹ ਕਿੱਦਾਂ ਦੀ ਸਕਿੱਲ ਆ? what do you think? I'm really glad ਭਾਜੀ you single out this issue। ਅੱਛਾ, ਜਦੋਂ ਮੈਂ ਵਕਾਲਤ ਸਟਾਰਟ ਕੀਤੀ ਸੀ ਨਾ ਸਲਿਸਟਰ ਦਾ ਅੱਜ ਤੋਂ 13-14 ਸਾਲ ਪਹਿਲੇ, ਉਸ ਟਾਈਮ ਬਹੁਤ ਜ਼ਿਆਦਾ ਸੀ ਜੀ। ਪੰਜਾਬ ਵਿੱਚ ਹੁਣ ਘੱਟ ਹੋ ਰਹੀ ਆ, ਹਾਂਜੀ, it is diminishing, the figures are going down, however the trend to go out is increasing। yes, illegal migration ਘੱਟ ਹੋ ਰਹੀ ਆ, ਠੀਕ ਹੈ, ਕਿਉਂਕਿ ਯੂਕੇ ਦਾ ਹੁਣ ਜਿਹੜਾ ਸਟੱਡੀ ਵੀਜ਼ਾ ਕਾਫੀ ਓਪਨ ਹੈ, ਔਨ ਹੈ, ਠੀਕ ਆ, ਇੱਕ ਤੇ ਇਹ ਗੱਲ ਆ, ਠੀਕ ਹੈ। ਤੇ ਹੁਣ ਕੁੜੀਆਂ ਮੁੰਡੇ ਪੰਜਾਬ ਦੇ ਆ ਰਹੇ ਨੇ। ਅਸੀਂ ਆਪਣੀ ਵੈਬਸਾਈਟ ਆਪਣੇ ਫੇਸਬੁੱਕ 'ਤੇ ਵੀ ਪਾਇਆ, ਗੈਟ ਅਵਰ ਸਟੂਡੈਂਟ ਕੇਅਰ ਪਲਾਨ। ਤੁਸੀਂ ਸਟੂਡੈਂਟ ਹੋ, ਸਾਡੇ ਕੋਲ ਮਸ਼ਵਰਾ ਜ਼ਰੂਰ ਕਰੋ ਕਿ ਆਪਾਂ ਨੇ ਕਿਸ ਕੋਰਸ ਵਿੱਚ ਆਉਣਾ, ਕਿਹੜੀ ਕੋਰਸ ਕਰਕੇ ਕਿਹੜੀ ਸਕਿੱਲ ਲੈਣੀ, ਔਰ ਯੂਕੇ ਨੂੰ ਕਿਹੜੀ ਸਕਿੱਲ ਚਾਹੀਦੀ ਆ ਜੀ, ਠੀਕ ਹੈ। ਹੁਣ ਸਕਿੱਲ ਕਿਹੜੀ ਚਾਹੀਦੀ ਹੈ? ਹੁਣ ਤੇ ਭਾਜੀ ਇਤਨੀ ਐਡਵਾਂਸ ਦੁਨੀਆ ਹੋ ਗਈ ਆ, ਗਲੋਬਲ ਵਿਲੇਜ ਬਣ ਗਿਆ। IT ਦੀ ਸਕਿੱਲ ਆ, ਠੀਕ ਆ, ਈਵਨ ਮੈਡੀਕਲ ਦੇ ਅੰਦਰ ਬਹੁਤ ਸਾਰੀ ਸਕਿੱਲਸ ਹੈਗੀ ਆ। ਈਵਨ ਤੁਸੀਂ ਕੋਈ ਮੈਨੂਫੈਕਚਰਿੰਗ ਕਰਨਾ ਚਾਹੁੰਦੇ ਹੋ, ਕਿਉਂਕਿ ਹੁਣ ਯੂਕੇ ਚਾਹੁੰਦਾ ਇੱਥੇ ਬਾਕੀ ਇੰਡਸਟਰੀਆਂ ਵੀ ਗਰੋ ਕਰਨ, ਤਾਂ ਹੀ ਨਾ ਸਾਰੇ ਬਿਜ਼ਨਸਿਸ ਨੂੰ ਵਰਕ ਪਰਮਿਟ ਦੇ ਲਾਇਸੈਂਸ, ਜਿਹਨੂੰ ਸਪੋਂਸਰਸ਼ਿਪ ਲਾਇਸੈਂਸ ਕਹਿੰਦੇ ਦੇ ਰਹੇ ਉਹ ਹੋਊ। ਆਕਸੀਜਨ ਪਿੱਛੇ ਕੋਵਿਡ ਹੋਇਆ ਤੇ ਗਵਰਨਮੈਂਟ ਨੇ ਆਖਿਆ ਸਾਨੂੰ ਜਿਹੜੇ ਆਕਸੀਜਨ ਸਿਲੰਡਰ ਬਣਾਉਂਦੇ ਉਹ ਵਾਲੀ ਬੰਦੇ ਵੀ ਚਾਹੀਦੇ ਜੀ, ਠੀਕ ਹੈ। ਸਾਨੂੰ ਹਾਈਜੀਨ ਐਂਡ ਹੈਲਥ ਐਂਡ ਸੇਫਟੀ ਵਾਲੇ ਬੰਦੇ ਵੀ ਚਾਹੀਦੇ। ਸਾਨੂੰ ਮਾਸਕ ਬਣਾਉਣੇ ਵਾਲੀ ਕੰਪਨੀਆਂ ਉਹ ਵੀ ਆਪਣੀ ਪ੍ਰੋਡਕਸ਼ਨ ਨੂੰ ਅਪਲਿਫਟ ਕਰਨ, ਠੀਕ ਹੈ। ਤੇ ਅੱਗੇ ਇਹ ਕਹਿੰਦੇ ਨੇ ਕਿ ਜਿਹੜੀ, ਕਿਉਂਕਿ ਪੰਜਾਬ ਇੱਕ ਐਗਰੀਕਲਚਰਲ ਪ੍ਰੋਵਿੰਸ ਹੈਗਾ, ਇੱਕ ਹੈਗੀ, ਠੀਕ ਹੈ। ਇੱਥੇ ਦੇ ਜਿਹੜਾ ਕਿਸਾਨ ਹੈ ਔਰ ਇੱਥੇ ਦੀ ਗਵਰਨਮੈਂਟ ਦੀ ਗੱਲ ਚੱਲ ਵੀ ਰਹੀ ਆ ਕਿ ਤੁਸੀਂ ਐਗਰੀਕਲਚਰ ਦੇ ਅੰਦਰ ਵੀ ਬੰਦੇ ਲੈ ਕੇ ਆਓ, ਇਨਵੈਸਟਮੈਂਟ ਕਰੋ, ਜਿਸ ਤਰ੍ਹਾਂ ਯੂਰਪ ਦੇ ਬਾਕੀ ਕੁਝ ਕੰਟਰੀਆਂ 'ਚ ਹੈਗਾ, ਸਪੇਨ 'ਚ ਹੈਗਾ ਕਿ ਤੁਸੀਂ ਇੰਨੇ ਕਿੱਲੇ ਜ਼ਮੀਨ ਲੈ ਲਓ। ਜਾਰਜੀਆ ਵਿੱਚ ਉਹਨਾਂ ਕੀਤਾ ਸੀ, ਇੰਨੇ ਕਿੱਲੇ ਜ਼ਮੀਨ ਲੈ ਲਓ, ਪੈਸਾ ਲਿਆਓ, ਸਾਡੀ ਫਸਲਾਂ बढ़ाओ। ਇੰਗਲੈਂਡ ਦੇ ਅੰਦਰ ਵੀ ਇਹ ਗੱਲ ਸੁਣਨੀ ਚਾਹੀਏ ਕਿ ਐਗਰੀਕਲਚਰਲ ਵੀਜ਼ੇ ਇਸ਼ੂ ਕਰਨਾ ਸ਼ੁਰੂ ਕਰਨਗੇ।
ਤੇ in that context I would say ਤੇ ਪੰਜਾਬ ਦੇ ਜਿਹੜੇ ਐਗਰੀਕਲਚਰਲ ਹਨ ਉਹ ਥੋੜਾ ਜਿਹਾ ਇਹਨੂੰ ਪਲਾਨ ਕਰਨ ਤੇ ਉਸ ਸਕਿੱਲ ਵਿੱਚ ਵੀ ਆ ਸਕਦੇ ਨੇ ਕਿ ਅਸੀਂ ਐਗਰੀਕਲਚਰ ਕਰਨੀ ਆ ਜਿਹੜੇ ਦੂਜੇ ਆਈਟੀ ਦੇ ਕੁੜੀਆਂ ਮੁੰਡੇ ਨੇ ਉਹ ਉਸ ਦੇ ਅੰਦਰ ਆਵਣ ਜਿਹੜੇ ਹੋਰ ਸਕਿੱਲ ਲੈਵਲ ਰੱਖਦੇ ਨੇ ਸਕਿੱਲ ਦੀ ਡੈਫੀਨੇਸ਼ਨ ਹੁਣ ਬੜੀ ਚੇਂਜ ਹੋ ਗਈ ਆ ਯੈਸ ਠੀਕ ਹੈ ਹੁਣ ਤੇ ਤੁਸੀਂ YouTube ਤੇ ਬਹਿ ਕੇ ਆਪਣੀ ਚੰਗੀ ਅਦਾਕਾਰੀ ਕਰੋ ਉਹ ਵੀ ਸਕਿੱਲ 'ਚ ਆ ਜਾਂਦੀ ਆ ਬਿਕਾਜ਼ ਦੁਨੀਆ ਇਜ਼ ਬਿਕਮਿੰਗ ਅ ਗਲੋਬਲ ਵਿਲੇਜ ਮੇਰੇ ਕੋਲ ਸਮਝੋ ਨਾ ਪਹਿਲਾਂ ਤਾਂ ਅਮੀਰ ਉਹੀ ਬੰਦਾ ਬਣਦਾ ਸੀ ਜਿਹਨੇ ਪ੍ਰਾਪਰਟੀਆਂ ਲਈਆਂ that's not necessarily now ਹੁਣ ਤੇ ਕੋਈ ਵੀ ਬੰਦਾ ਅਮੀਰ ਬਣ ਸਕਦਾ ਜਿਹੜੀ ਕਾਰਨ YouTube ਦੀ ਸੋਹਣੀ ਵੀਡੀਓ ਪਬਲਿਸ਼ ਕਰੇ ਉਸ ਦੀ ਟ੍ਰੈਂਡਿੰਗ ਕਰੇ ਉਹ ਵੀ ਅਮੀਰ ਬਣ ਸਕਦਾ definition of being entrepreneur is totally different what it used to be back in days fantastic so it's totally different ਆਪਾਂ ਸਾਰੇ ਇਕੱਠੇ ਹੋ ਕੇ ਅਮੀਰ ਬਣੀਏ yes why not thank you so much it's the end of the show unfortunately time flies I didn't realize we must do this again ਤੁਸੀਂ ਵਾਪਸ ਆਓ ਮੈਨੂੰ ਤੇ ਬੜਾ ਸ਼ੌਕ ਆ ਤੁਸਾਂ ਨਾਲ ਸ਼ੋਅ ਕਰੀਏ ਇਸ ਟੀਵੀ ਚੈਨਲ ਤੇ ਕਰੀਏ ਜਿਹੜੀ ਚੀਜ਼ ਸਿਟੀ ਲੋ ਪ੍ਰੈਕਟਿਸ ਦੇ ਸਕਦੀ ਹੈ ਸਿਟੀ ਸਟੇਟ ਡਿਵੈਲਪਰ ਜਾਂ ਜ਼ੈਰਾ ਸਿਟੀ ਇਨਵੈਸਟਮੈਂਟ ਆਪਾਂ ਪੰਜਾਬੀ ਕਮਿਊਨਿਟੀ ਜਾਂ ਕਿਸੇ ਵਾਸਤੇ ਵੀ whoever comes through our door we will open the door beautiful so that's the end of another show I'm afraid so thank you so much for watching ਅੱਜ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਿਹਨਾਂ ਸਾਡਾ ਪ੍ਰੋਗਰਾਮ ਦੇਖਿਆ ਭਾਈ ਸਾਹਿਬ ਨੂੰ we will have them back ਸ਼ਾਇਦ ਕੋਈ ਇਹਨਾਂ ਨੂੰ ਸ਼ੋਅ ਵਗੈਰਾ ਦਈਏ ਕਿਉਂਕਿ ਬੜਾ ਇੰਪੋਰਟੈਂਟ ਸਬਜੈਕਟ ਹੈ ਇਮੀਗ੍ਰੇਸ਼ਨ ਸਾਡੀ ਕਮਿਊਨਿਟੀ ਲਈ ਤੇ ਲਾਸਟ ਮੈਸੇਜ ਇਜ਼ that ਜਿਹੜੇ ਕੋਈ ਆਪਣੇ ਬੱਚੇ ਆ ਮੁਲਕ ਦੇ ਵਿੱਚੋਂ ਨਿਕਲਣਾ ਚਾਹੁੰਦੇ ਆ ਉਹਨਾਂ ਨੂੰ ਕੋਈ ਸਕਿੱਲ ਸਿੱਖ ਲਵੋ ਤੇ ਮੁਖਤਾ ਸਕਦੇ ਆ ਕੋਈ ਬਲੈਕ ਦੇ ਵਿੱਚ ਇਲੀਗਲ ਆਉਣ ਦੀ ਕੋਈ ਜ਼ਰੂਰਤ ਨਹੀਂ ਤੁਸੀਂ ਆਪਣਾ ਜਿਹੜੇ ਉਹ ਪੈਸੇ ਉੱਥੇ ਖਰਚਣੇ ਆ ਤੁਸੀਂ ਇਹ ਐਡਵਾਈਸ ਕਰੋ ਕਿ ਆਪਣਾ ਕੋਈ ਐਜੂਕੇਸ਼ਨ ਦਾ ਸਕਿੱਲ ਤੇ ਖਰਚ ਲਵੋ ਤੇ ਇੱਥੇ ਤੁਸੀਂ ਲੀਗਲ ਤੌਰ ਤੇ ਆਵੋ ਦੂਸਰੀ ਚੀਜ਼ ਆ ਜਿਹੜੇ ਆਪਣੇ ਕੋਲ ਕੰਪਨੀਆਂ ਆ ਬਿਜ਼ਨੈਸਿਸ ਆ ਉਹ ਭਾਈ ਸਾਹਿਬ ਵਰਗੇ ਸਲਿਸਟਰਾਂ ਨੂੰ ਮਿਲੋ ਵੀ ਤੁਸੀਂ ਸਪਾਂਸਰਸ਼ਿਪ ਕਰ ਸਕਦੇ ਆ ਇਸ ਕੰਟਰੀ ਨੂੰ ਬਹੁਤ ਲੇਬਰ ਦੀ ਜ਼ਰੂਰਤ ਆ ਸਪੈਸ਼ਲੀ ਆਫਟਰ ਕੋਵਿਡ ਤੇ ਯੂਰਪ ਚੋਂ ਨਿਕਲ ਕੇ ਤੇ ਸ਼ਾਇਦ ਜਿਹੜੇ ਸਾਡੇ ਪੰਜਾਬੀ ਭਰਾ ਆ ਫਾਰਮਿੰਗ ਕਰਦੇ ਆ ਜਿਹੜੀ ਇਟਲੀ ਦੀ ਫਾਰਮਿੰਗ ਇੰਡਸਟਰੀ ਆ ਆਪਣੇ ਬੰਦਿਆਂ ਨੇ ਬਚਾਈ ਸੋ ਸ਼ਾਇਦ ਉਹ ਚੀਜ਼ ਵੀ ਖੁੱਲ੍ਹਣ ਵਾਲੀ ਆ ਵੀ ਜਿਹੜੇ ਤੁਹਾਡੇ ਸਕਿੱਲਸ ਉਹ ਵੀ ਤੁਸੀਂ ਇੱਥੇ ਯੂਟਿਲਾਈਜ਼ ਕਰ ਸਕਦੇ ਆ ਤੇ ਆਪਾਂ ਇੱਥੇ ਆ ਸਕਦੇ ਆ ਸੋ thank you so much for watching next Thursday I should be back at 9 a.m. with a Punjabi breakfast show and then we'll be back at 7 o'clock in the evening बहुत बहुत शुक्रिया thank you so much we'll see you again and good evening